रिकॉर्डिंग हो रही ना बोलूंगी। हाँ जी दोस्तों, पंजाब साहित्य अकादमी वालों तुहाडा बहुत बहुत स्वागत है। अज दे इस प्रोग्राम नू साडे एसोसिएट मैंबर अरविंदर सिंह ढिल्लों कंपेयर करनगे। मैं बहुत अदब ते सत्कार नाल अरविंदर सिंह ढिल्लों नू अज दा ए मंच संभालण दा सद्दा दे रहा। पंजाब साहित्य अकादमी दे सद्दे ते अरविंदर ढिल्लों जी अज दे इस प्रोग्राम दा मंच संचालन करनगे। हाँ जी अरविंदर ढिल्लों जी, ढिल्लों साहब माइक अपना अनम्यूट कर लो। धन्यवाद कुलदीप जी। जी आदतों की तरह हर काम करता हूँ, मेरा असूल है पहले सबको सलाम करता हूँ। पंजाब साहित्य अकादमी वालों लहिंदे पंजाब दे कवियां दा इस कवि दरबार विच हाजरीन, पंजाब साहित्य अकादमी अमीर विरासत ते रवायतां ते चलदे होए पिछले चार दहाकियां दे वध समय तों पंजाबीयत दे प्रसार हित काम कर रही है। म्यूट हो गया सर तुहाडा माइक। चलो सर जी, मैं दोबारा स्टार्ट कर रहे हैं। डॉक्टर साहब ठीक है जी? हाँ जी हाँ। इबादतों की तरह हर काम करता हूँ, मेरा असूल है पहले सबको सलाम करता हूँ। पंजाब साहित्य अकादमी पिछले चार दहाकियां दे वध समय तो पंजाबीयत दे प्रसार हित निरंतर कारशील है। इस टर्म विच इस संस्था दे सरप्रस्ती डॉक्टर सरबजीत कौर सोहल कर रहे हैं। इस टर्म की शुरुआत विच असी एक नवेकले अंदाज विच एक नवेकला कवि दरबार लेंदे पंजाब दी मिट्टी नाल धरती नाल जुड़े कवियां नाल रूबरू होवांगे। इस अज दे लेंदे पंजाब दे कवि दरबार विच साडे नाल बहुत ही मुअज्जिज शख्सियतां जुड़ियां हन, जिन्हां विच विशेष तौर ते साडे अज दे इस समागम दे मुख मेहमान डॉक्टर मोहम्मद सलीम अजहर साहब, प्रो वाइस चांसलर पंजाब यूनिवर्सिटी लाहौर, जो साडे अज दे समागम दे मुख मेहमान हन। विशेष मेहमान वजों साडे नाल डॉक्टर मोहम्मद इकबाल शाहिद, डीन कॉलेज ऑफ लाहौर यूनिवर्सिटी, अते साडे दूजे जो विशेष मेहमान हन सरदार अजैब सिंह चट्ठा, चेयरमैन पंजाबी बिजनेस प्रोफेसनल एसोसिएशन कनेडा अते चेयरमैन जगत पंजाबी सभा कनेडा साडे नाल जुड़े हुए हैं। अज दे इस कवि दरबार विच जिन्हां कवियां दा असीं कलाम सुणांगे उन्हां विच विशेष तौर पर साडे दरम्यान ने डॉक्टर अनवार अहमद इजाज, मोहतरमा समीना असमा, जनाब अली अहमद गुजराती, डॉक्टर सैमा बतूल, जनाब राणा मुहम्मद अकरम साहब। साडे संस्था दे सकत्तर डॉक्टर सतीश कुमार वर्मा नूं मैं बेनती करूंगा कि ओह स्वागती शब्दां दे नाल सांझ पाउण तां जो असीं इस समागम नूं अगे शुरू करिए। डॉक्टर सतीश कुमार वर्मा, सकत्तर पंजाब साहित्य अकादमी। सर ज्वाइन नहीं कर सके अपने नाल, मैडम तो ही एक बारी करवा दो स्वागत। मैं मैडम नूं, मैडम डॉक्टर सरबजीत कौर सोहल नूं बेनती करूंगा, प्रधान पंजाब साहित्य अकादमी, कि ओह स्वागती शब्दां दे नाल सांझ पाउण। डॉक्टर सरबजीत कौर सोहल। मेरी आवाज आ रही है जी? हाँ जी हाँ जी हाँ जी मैम। पंजाब साहित्य अकादमी दे लई अज बहुत ही माण वाली गल है कि अज असी लहिंदे पंजाब दे अपने उस पंजाब दे जेड़ा साडे दिलां च तां वसदा है
ਭਾਵੇਂ ਉਹ ਬਾਰਡਰ ਦੇ ਵਖਰੇਵਿਆਂ ਕਰਕੇ ਸਾਨੂੰ ਸਰ ਹੱਦਬੰਦੀਆਂ ਦੇ ਵਿੱਚ ਸਾਨੂੰ ਵਿਚਰਨਾ ਪੈਂਦਾ, ਪਰ ਸਾਡੇ ਦਿਲ ਜਿਹੜੇ ਨੇ ਉਹ ਹੁਣ ਵੀ ਉਹਨਾਂ ਦੇ ਨਾਲ ਜੁੜੇ ਹੋਏ ਨੇ, ਤੇ ਉਹਨਾਂ ਦੇ ਦਿਲ ਜਿਹੜੇ ਨੇ ਉਹ ਇੱਧਰ ਦੇ ਪੰਜਾਬ ਦੇ ਵਿੱਚ ਧੜਕਦੇ ਨੇ। ਇਹ ਬਹੁਤ ਹੀ ਫਖਰ ਵਾਲੀ ਗੱਲ ਹੈ, ਬਹੁਤ ਹੀ ਮੈਨੂੰ ਸ਼ਬਦ ਨਹੀਂ ਸੋਚ ਰਹੇ ਕਿ ਮੈਂ ਕਿਹਨਾਂ ਸ਼ਬਦਾਂ ਦੇ ਨਾਲ ਇਸ ਗੱਲ ਦੇ ਲਈ ਧੰਨਵਾਦ ਕਰਾਂ ਕਿ ਅੱਜ ਅਸੀਂ ਉਹ ਕਰਨ ਜਾ ਰਹੇ ਹਾਂ ਜਿਸ ਦੀ ਇੱਕ ਬੜੇ ਚਿਰ ਤੋਂ ਮਨ ਦੇ ਵਿੱਚ ਰੀਝ ਸੀ। ਸੋ ਪੰਜਾਬ ਸਾਹਿਤ ਅਕਾਦਮੀ ਵੱਲੋਂ ਲਹਿੰਦੇ ਪੰਜਾਬ ਦੇ ਕਵੀਆਂ ਦਾ ਉਹਨਾਂ ਦਾ ਕਲਾਮ ਸੁਣਨਾ, ਉਹਨਾਂ ਦੀਆਂ ਸ਼ਾਇਰੀ ਨੂੰ ਸੁਣਨਾ ਤੇ ਉਹਨਾਂ ਦੀਆਂ ਗੱਲਾਂ ਨੂੰ ਸੁਣਨਾ, ਉਹਨਾਂ ਦੀ ਮਿੱਠੀ ਮਿੱਠੀ ਬੋਲੀ ਨੂੰ ਸੁਣਨਾ, ਉਹ ਉਸ ਦੇ ਵਿੱਚ ਜਿਹੜਾ ਉਰਦੂ ਦਾ ਰਲੇਵਾਂ ਹੈ ਉਹ ਸਾਡੀਆਂ ਭਾਸ਼ਾ ਸਾਡੀ ਭਾਸ਼ਾ ਪੰਜਾਬੀ ਦੇ ਵਿੱਚ ਮੇਰੀਆਂ ਕਵਿਤਾਵਾਂ ਦੇ ਵਿੱਚ ਬਹੁਤ ਵੇਖਣ ਨੂੰ ਮਿਲਦਾ ਆ, ਤੇ ਮੈਨੂੰ ਇਹ ਬੋਲੀ ਬੜੀ ਹੀ ਮਿੱਠੀ ਲੱਗਦੀ ਹੈ। ਇਥੋਂ ਤੱਕ ਮਿੱਠੀ ਲੱਗਦੀ ਆ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਅਸੀਂ ਰਹਿੰਦੇ ਸੀ ਤੇ ਉਦੋਂ ਜਿਹੜੇ ਬਹੁਤ ਸਾਰੇ ਜਿਹੜੇ ਉਰਦੂ ਦੇ ਡਰਾਮੇ ਜਿਹੜੇ ਉਹ ਪ੍ਰਸਾਰਿਤ ਹੁੰਦੇ ਸੀਗੇ, ਤੇ ਉਹ ਸੋਨਾ ਚਾਂਦੀ ਤੇ ਉਦੋਂ ਦਹਿਲੀਜ਼ ਤੇ ਉਹ ਸਾਰੇ ਜਿਹੜੇ ਡਰਾਮੇ ਨੇ ਅਸੀਂ ਬੜੇ ਚਾਅ ਨਾਲ ਵੇਖਦੇ ਹੁੰਦੇ ਸੀ। ਸੋ ਅੱਜ ਇਸ ਜਿਹੜੀ ਰੀਝ ਆ ਉਸਨੂੰ ਬੂਰ ਪਿਆ ਤੇ ਅੱਜ ਅਸੀਂ ਇਸ ਪੰਜਾਬ ਸਾਹਿਤ ਅਕਾਦਮੀ ਦੇ ਮੁਕਾਮ ਤੋਂ ਇਸ ਥਾਂ ਤੱਕ ਪਹੁੰਚੇ ਹਾਂ ਕਿ ਅੱਜ ਅਸੀਂ ਉਹਨਾਂ ਸ਼ਾਇਰਾਂ ਨੂੰ ਇਸ ਮੰਚ ਦੇ ਉੱਤੇ ਸੁਣਨ ਜਾ ਰਹੇ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮਹਿਮਾਨ ਵਜੋਂ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ, ਡਾਕਟਰ ਮੁਹੰਮਦ ਸਲੀਮ ਅਜ਼ਹਰ, ਪ੍ਰੋ ਵਾਈਸ ਚਾਂਸਲਰ ਨੇ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ, ਤੇ ਇਹਨਾਂ ਦਾ ਜੇਕਰ ਅਸੀਂ ਵੇਖੀਏ ਰਿਜ਼ਿਊਮ ਤਾਂ ਬਹੁਤ ਹੀ ਕਾਬਿਲੇ ਇਹਤਰਾਮ ਸ਼ਖਸੀਅਤ ਨੇ। ਇਹਨਾਂ ਨੂੰ ਬਹੁਤ ਸਾਰੇ ਜੀ ਹਾਂਜੀ ਚੇਅਰਮੈਨ ਨੇ ਡਿਪਾਰਟਮੈਂਟ ਆਫ ਪਰਸ਼ੀਅਨ ਯੂਨੀਵਰਸਿਟੀ ਆਫ ਪੰਜਾਬ ਲਾਹੌਰ ਦੇ, ਤੇ ਪਰਸ਼ੀਅਨ ਉਰਦੂ ਅੰਗਰੇਜ਼ੀ ਦਾਰੀ ਤੇ ਪੰਜਾਬੀ ਸਰਾਇਕੀ ਇਹਨਾਂ ਭਾਸ਼ਾਵਾਂ ਦੇ ਗਿਆਤਾ ਨੇ। ਇਹਨਾਂ ਨੇ ਬਹੁਤ ਸਾਰੇ ਜਿਹੜੇ ਮਾਨ ਸਨਮਾਨ ਵੀ ਹਾਸਲ ਕੀਤੇ ਨੇ, ਜਿਵੇਂ ਕਾਇਦੇ ਆਜ਼ਮ ਗੋਲਡ ਮੈਡਲ, ਤਹਿਰੀਕੇ ਇਸ ਇਖਤਿਕਾਮ ਪਾਕਿਸਤਾਨੀ ਕੌਂਸਲ ਦਾ ਜਿਹੜਾ ਇਹਨਾਂ ਨੂੰ ਇਨਾਮ ਮਿਲਿਆ ਹੈਗਾ 2010 ਦੇ ਵਿੱਚ, ਇਸੇ ਤਰ੍ਹਾਂ ਗੋਲਡ ਮੈਡਲ ਆਫ ਪਰਸ਼ੀਅਨ ਐਨਸਾਈਕਲੋਪੀਡੀਆ ਐਂਡ ਰਿਸਰਚ ਤਹਿਰਾਨ ਇਰਾਨ ਦੇ ਵਿੱਚ ਕੰਮ ਕਰਨ ਤੇ, ਔਰ ਇਹ ਗੋਲਡ ਮੈਡਲ ਔਨ ਪਰਸ਼ੀਅਨ ਰਿਸਰਚ ਵਰਕ ਗਵਰਨਮੈਂਟ ਆਫ ਇਰਾਨ 1992 ਦੇ ਵਿੱਚ ਇਹਨਾਂ ਨੂੰ ਪ੍ਰਾਪਤ ਹੋਇਆ, ਤੇ ਇਹਨਾਂ ਕੋਲੇ ਰਿਸਰਚ ਜਰਨਲ ਜਿਹੜਾ ਹੈ ਸਫੀਨਾ ਉਹਦੇ ਇਹ ਸੰਪਾਦਕ ਵੀ ਨੇ, ਬਹੁਤ ਸਾਰੇ ਇਹਨਾਂ ਦੇ ਰਿਸਰਚ ਆਰਟੀਕਲਸ ਨੇ ਇੰਗਲਿਸ਼ ਉਰਦੂ ਪਰਸ਼ੀਅਨ ਦੇ ਵਿੱਚ, ਇਹਨਾਂ ਦੀਆਂ 7 ਕਿਤਾਬਾਂ ਨੇ। ਸੋ ਪ੍ਰੋ ਵਾਈਸ ਚਾਂਸਲਰ ਸਰ, ਬਹੁਤ ਹੀ ਕਾਬਿਲੇ ਇਹਤਰਾਮ ਡਾਕਟਰ ਮੁਹੰਮਦ ਸਲੀਮ ਅਜ਼ਹਰ ਜੀ ਨੂੰ ਅੱਜ ਪੰਜਾਬ ਸਾਹਿਤ ਅਕਾਦਮੀ ਦੇ ਇਸ ਮੰਚ ਤੋਂ ਅਸੀਂ ਜੀ ਆਇਆਂ ਆਖਦੇ ਹਾਂ। ਸਾਡੇ ਦੂਸਰੇ ਮਹਿਮਾਨ, ਵਿਸ਼ੇਸ਼ ਮਹਿਮਾਨ ਡਾਕਟਰ ਇਕਬਾਲ ਸ਼ਾਹਿਦ, ਡੀਨ ਪੰਜਾਬ ਯੂਨੀਵਰਸਿਟੀ ਲਾਹੌਰ, ਔਰ ਸਾਡੇ ਬਹੁਤ ਹੀ ਆਪਣੇ ਬਹੁਤ ਹੀ ਅਜ਼ੀਜ਼ ਸਰਦਾਰ ਅਜੈਬ ਸਿੰਘ ਚੱਠਾ ਜੀ, ਚੇਅਰਮੈਨ ਜਗਤ ਪੰਜਾਬੀ ਸਭਾ, ਤੇ ਸਾਡੇ ਅੱਜ ਦੇ ਜਿਹੜੇ ਸ਼ਾਇਰ ਨੇ ਡਾਕਟਰ ਸਹਿਮਾ ਬਤੂਲ, ਪੰਜਾਬੀ ਸ਼ਾਇਰਾਂ ਨੇ, 3 ਕਿਤਾਬਾਂ ਦੇ ਰਚੇਤਾ ਨੇ, ਪ੍ਰੋਫੈਸਰ ਨੇ ਲਾਹੌਰ ਕਾਲਜ ਫਾਰ ਵੁਮੈਨ ਲਾਹੌਰ ਯੂਨੀਵਰਸਿਟੀ ਚ, ਤੇ ਅਲੀ ਅਹਿਮਦ ਗੁਜਰਾਤੀ, ਸਦਰ ਪੰਜਾਬੀ ਤਨਜ਼ੀਮ ਦਿਲ ਦਰਿਆ ਦੇ ਨਾਲ ਇਹਨਾਂ ਦਾ ਰਾਬਤਾ ਹੈ, ਡਾਕਟਰ ਅਨਵਰ ਅਹਿਮਦ ਇਜਾਜ਼, ਔਰ ਇਸੇ ਤਰ੍ਹਾਂ ਸਾਇਮਾ ਆਸਮਾ, ਡਾਕਟਰ ਰਾਨ ਅਕਬਰ ਮੁਹੰਮਦ ਸ਼ਾਹਿਦ ਜਿਹੜੇ ਕਿ ਸੈਕਟਰੀ ਨੇ ਦਿਲ ਦਰਿਆ ਆਰਗੇਨਾਈਜੇਸ਼ਨ ਦੇ, ਔਰ ਇਹਦੇ ਨਾਲ ਸਾਡੇ ਜਗਤ ਪੰਜਾਬੀ ਸਭਾ ਦੇ ਬਹੁਤ ਹੀ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਆਪਣੇ ਭਰਾ ਦਾ ਸਵਾਗਤ ਕਰਾਂ, ਸੋ ਭੈਣਾਂ ਵੱਲੋਂ ਭਰਾਵਾਂ ਦਾ ਹਮੇਸ਼ਾ ਹੀ ਸਵਾਗਤ ਹੁੰਦਾ ਹੈ। ਸੋ ਅੱਜ ਔਰ ਸਾਡੇ ਇਸ ਪ੍ਰੋਗਰਾਮ ਦੇ ਕਨਵੀਨਰ ਡਾਕਟਰ ਅਰਵਿੰਦਰ ਢਿੱਲੋਂ ਜੀ, ਮੇਰੇ ਨਾਲ ਮੇਰੇ
ਨਾਲ ਅਸੀਂ ਰਲ ਕੇ ਕੰਮ ਕਰਦੇ ਹਾਂ ਡਾਕਟਰ ਕੁਲਦੀਪ ਸਿੰਘ ਦੀ ਬਹੁਤ ਮਿਹਨਤੀ ਸਾਡੇ ਇਸ ਪਲੇਟਫਾਰਮ ਤੇ ਕੰਮ ਕਰਨ ਵਾਲੇ ਨੇ ਔਰ ਇਹਦੇ ਨਾਲ ਜੁੜੇ ਹੋਏ ਅੱਜ ਜਿਹੜੇ ਵੀ ਸਾਡੇ ਕੋਲ ਦੇਸ਼ ਵਿਦੇਸ਼ ਜੁੜੇ ਹੋਏ ਸਾਰੇ ਹੀ ਮੁਅੱਜ਼ਜ਼ ਸ਼ਖਸੀਅਤਾਂ ਦਾ ਪੰਜਾਬ ਸਾਹਿਤ ਅਕਾਦਮੀ ਦੇ ਮੰਚ ਤੋਂ ਅਸੀਂ ਮੈਂ ਜੀਆ ਆ ਆਖਦੀ ਹਾਂ ਔਰ ਸਾਰੇ ਇਸਦੇ ਕਾਰਜਕਾਰੀ ਔਰ ਸਾਰੇ ਹੀ ਦੋਸਤਾਂ ਵੱਲੋਂ ਵੀ ਜੀਆ ਆ ਆਖਦੀ ਹਾਂ। ਮੈਨੂੰ ਜੇਕਰ ਮੈਂ ਕੁਝ ਕਹਿਣਾ ਹੋਵੇ ਇਸ ਗੱਲ ਬਾਰੇ ਤਾਂ ਮੈਨੂੰ ਯਾਦ ਹੈ ਕਿ ਜਦੋਂ ਨਿੱਕੇ ਹੁੰਦੇ ਅਸੀਂ ਜਾਂਦੇ ਹੁੰਦੇ ਸੀ ਗੁਰਦਾਸਪੁਰ ਦੇ ਵਿੱਚ ਨੇੜੇ ਹੀ ਇਲਾਕਾ ਹੈ ਜਿਹੜਾ ਮਾਛੀ ਵਾਲਾ ਤੇ ਉੱਥੋਂ ਜਿਹੜਾ ਦਰਿਆ ਹੈ ਰਾਵੀ ਉਹ ਬਹੁਤ ਨੇੜੇ ਆ ਤੇ ਤੁਸੀਂ ਬੰਨ ਤੇ ਜਦੋਂ ਕਦੇ ਆਉਂਦਾ ਆ ਹੜ੍ਹ ਆ ਜਾਂਦੇ ਸੀ ਤੇ ਅਸੀਂ ਉਹ ਵੇਖਣ ਜਾਂਦੇ ਹੁੰਦੇ ਸੀ ਤੇ ਹੁਣ ਵੀ ਗੁਰਦਾਸਪੁਰ ਪੋਸਟਿੰਗ ਦੌਰਾਨ ਸਰਦਾਰ ਜੀ ਦੀ ਪੋਸਟਿੰਗ ਸੀ ਤੇ ਅਸੀਂ ਉਹ ਰਾਵੀ ਦਰਿਆ ਨੂੰ ਏਦਾਂ ਵੇਖਦੇ ਸੀ ਜਿਵੇਂ ਅੱਗੋਂ ਸਾਨੂੰ ਉਹ ਪਾਕਿਸਤਾਨ ਤੇ ਸਾਡਾ ਜਿਹੜਾ ਬਾਬੇ ਨਾਨਕ ਦਾ ਜਿਹੜਾ ਸਥਾਨ ਹੈਗਾ ਤੇਰਾ ਬਾਬਾ ਨਾਨਕ ਉਹ ਸਾਨੂੰ ਉੱਥੋਂ ਦਿਸਦਾ ਸੀ ਤੇ ਇੱਕ ਬੜੀ ਮੁਹੱਬਤ ਬੜੀ ਮੁਰੱਵਤ ਨਾਲ ਅਸੀਂ ਉਹਨਾਂ ਸਾਰਿਆਂ ਨੂੰ ਵੇਖਣ ਦੀ ਕੋਸ਼ਿਸ਼ ਕਰਦੇ ਸੀ ਤੇ ਮੈਨੂੰ ਜਦੋਂ ਉਸ ਵੇਲੇ ਤੋਂ ਉਸ ਬਚਪਨ ਦੇ ਵਿੱਚ ਜਿਹੜਾ ਮੈਨੂੰ ਰਿਸ਼ਤਾ ਲੱਗਦਾ ਹੈ ਸਾਡਾ ਤੁਹਾਡਾ ਤੁਹਾਡਾ ਸਾਡਾ ਦਿਲਾਂ ਦੇ ਵਿੱਚ ਜੋ ਅਸੀਂ ਵੱਸਦੇ ਹਾਂ ਇੱਕ ਦੂਸਰੇ ਦੇ ਜ਼ੁਬਾਨ ਰਾਹੀਂ ਅਸੀਂ ਜਾਣਦੇ ਹਾਂ ਇੱਕ ਦੂਜੇ ਨੂੰ ਸ਼ਾਇਰੀ ਰਾਹੀਂ ਜਿਹੜਾ ਰਿਸ਼ਤਾ ਹੈ ਉਹ ਸਾਡਾ ਦੇਸ਼ਾਂ ਤੋਂ ਭਾਸ਼ਾ ਤੋਂ ਬਹੁਤ ਅੱਗੇ ਜਿਹੜਾ ਹੈ ਉਹ ਵਿਚਰਨ ਲੱਗ ਜਾਂਦਾ ਹੈ ਉਹ ਰਿਸ਼ਤਾ ਪੂਰੀ ਕੁਦਰਤ ਨਾਲ ਕਾਇਨਾਤ ਨਾਲ ਜਾ ਜੁੜਦਾ ਹੈ ਸੋ ਇਸ ਅੱਜ ਉਸ ਰਿਸ਼ਤੇ ਦੀ ਅਸੀਂ ਗੱਲ ਜਿਹੜੀ ਆ ਉਹ ਪੰਜਾਬ ਸਾਹਿਤ ਅਕਾਦਮੀ ਦੇ ਮੰਚ ਤੋਂ ਕਰਨ ਜਾ ਰਹੇ ਹਾਂ ਸੋ ਮੇਰੇ ਵੱਲੋਂ ਆਪ ਸਭਨਾਂ ਦਾ ਬਹੁਤ ਨਿੱਘਾ ਸਵਾਗਤ ਹੈ ਤੇ ਜੇ ਮੈਂ ਥੋੜੇ ਜਿਹੇ ਸ਼ਬਦਾਂ ਦੇ ਵਿੱਚ ਵੈਸੇ ਹੈ ਤਾਂ ਗੁਸਤਾਖੀ ਕਿ ਆਪਣੀ ਗੱਲ ਸੁਣਾਉਣ ਦੇ ਲਈ ਪਰ ਮੈਂ ਉਹ ਜਿਹੜੇ ਸ਼ਬਦ ਉਸ ਵੇਲੇ ਕਿਤੇ ਕਵਿਤਾ ਲਿਖੀ ਸੀ ਉਸ ਦੇ ਨਾਲ ਮੈਂ ਆਪਣੇ ਸ਼ਬਦ ਭਾਵ ਜ਼ਿਆਦਾ ਚੰਗੀ ਤਰ੍ਹਾਂ ਤੁਹਾਡੇ ਸਾਹਮਣੇ ਰੱਖ ਸਕਾਂਗੀ ਇਹ ਹੈਗਾ ਇਸਦਾ ਨਾਂ ਰੱਖਿਆ ਸੀ ਮੈਂ ਮਾਸੂਮ ਰਿਸ਼ਤਾ ਡੂੰਘਾ ਜਿਹਾ ਕੁਝ ਰੇਤ ਨਾ ਪਾਣੀ ਸੱਪ ਸਪੋਲੀਏ ਨਾ ਹੀ ਘੋਗੇ ਸਿੱਪੀਆਂ ਡੂੰਘਾ ਜਿਹਾ ਕੁਝ ਰੇਤ ਨਾ ਪਾਣੀ ਸੱਪ ਸਪੋਲੀਏ ਨਾ ਹੀ ਘੋਗੇ ਸਿੱਪੀਆਂ ਅਲੋਕਾਰ ਇਹ ਖਾਈ ਅਲੋਕਾਰ ਇਹ ਖਾਈ ਭਾਸ਼ਾਵਾਂ ਜਾਤਾਂ ਗੀਤਾਂ ਨਸਲਾਂ ਰੰਗਾਂ ਹੱਦਾਂ ਸਰਹੱਦਾਂ ਦੀ ਫਿਰ ਵੀ ਰਹੀ ਹਮੇਸ਼ ਸਾਡੇ ਤੁਹਾਡੇ ਵਿਚਾਲੇ ਰੁੱਤਾਂ ਥਿੱਤਾਂ ਦੀ ਸਾਂਝ ਹਵਾਵਾਂ ਵਿਚਲੀ ਮਹਿਕ ਚੰਦ ਸੂਰਜ ਧਰਤੀ ਰੰਗਾਂ ਦੇ ਅਹਿਸਾਸ ਮੀਂਹ ਦੀ ਬੁਛਾਰ ਪੰਛੀ ਜਨੌਰ ਪਤੰਗੇ ਹੱਦਾਂ ਸਰਹੱਦਾਂ ਤੋਂ ਪਾਰ ਸਾਡੇ ਤੁਹਾਡੇ ਸਭ ਇੱਕੋ ਜਿਹੇ ਸਰਕਾਰ ਅੱਖਾਂ ਦੇ ਅਥਰੂ ਬੁੱਲਾਂ ਦੇ ਹਾਸੇ ਮਾਂ ਦਾ ਦੁੱਧ ਲਹੂ ਦਾ ਰੰਗ ਸਾਰੇ ਭਾਵ ਇੱਕੋ ਜਿਹੇ ਔਰਤ ਕਮਜ਼ੋਰ ਬੇਪਤ ਬੱਚੇ ਮਾਸੂਮ ਫਿਰਕੂ ਜਨੂਨ ਨਫ਼ਰਤਾਂ ਦੇ ਭਾਵ ਕੰਬਖਤ ਸਾਡੇ ਵੀ ਨੇ ਤੇ ਤੁਹਾਡੇ ਵੀ ਦੀਵਾਲੀ ਦੀਆਂ ਖੁਸ਼ੀਆਂ ਤੇ ਈਦ ਦਾ ਉਤਸਵ ਜਨਮ ਤੋਂ ਮੌਤ ਦਾ ਕਠਿਨ ਸਫ਼ਰ ਸਾਡੇ ਵੀ ਏ ਤੇ ਤੁਹਾਡੇ ਵੀ ਮਾਂ ਪਿਓ ਜਾਏ ਪੁੱਤਰਾਂ ਵਿਚਕਾਰ ਹੁੰਦਾ ਸ਼ਰੀਕਾ ਤੇ ਮੁਹੱਬਤ ਵੀ ਜੰਗ ਸਰਹੱਦਾਂ ਤੇ ਹੀ ਨਹੀਂ ਹੁੰਦੀ ਏ ਕ੍ਰਿਕਟ ਮੈਦਾਨਾਂ ਚ ਵੀ ਕਿਉਂ ਨਾ ਵਖਰੇਵਿਆਂ ਨੂੰ ਤੱਜ ਸੰਪੂਰਨ ਰਹਿਣ ਧਰਤ ਤੋਂ ਅਸਮਾਨ ਜ਼ਿੰਦਗੀ ਤੋਂ ਜ਼ਿੰਦਗੀ ਵਸੋਂ ਤੋਂ ਵਸੋਂ ਦੀਕ ਰਲ ਮਿਲ ਰਹੀਏ ਵੰਡ ਖੰਡ ਖਾਈਏ ਤੁਸੀਂ ਮੰਨੋ ਭਾਵੇਂ ਨਾ ਡਾਕਟਰ ਸਾਹਿਬ ਤੁਸੀਂ ਮੰਨੋ ਭਾਵੇਂ ਨਾ ਪਰ ਹੈ ਜ਼ਰੂਰ ਸਾਡੇ ਤੁਹਾਡੇ ਦਰਮਿਆਨ ਮੁਹੱਬਤ ਸਿੱਖ ਸਾਂਝਾਂ ਦਾ ਪੁੜ ਤੁਸੀਂ ਮੰਨੋ ਭਾਵੇਂ ਨਾ ਪਰ ਹੈ ਜ਼ਰੂਰ ਸਾਡੇ ਤੁਹਾਡੇ ਦਰਮਿਆਨ ਮੁਹੱਬਤ ਸਿੱਖ ਸਾਂਝਾਂ ਦਾ ਪੁੜ ਤੇ ਪਿਆਰ ਚ ਖੁੱਲੀਆਂ ਬਾਹਾਂ ਦਾ ਮਾਸੂਮ ਜਿਹਾ ਰਿਸ਼ਤਾ
ਸੋ ਅੱਜ ਅਸੀਂ ਇਸ ਮਾਸੂਮ ਰਿਸ਼ਤੇ ਵੱਲੋਂ ਆਪ ਸਭ ਦਾ ਤਹਿ ਦਿਲ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ ਔਰ ਅੱਜ ਅਸੀਂ ਤੁਹਾਨੂੰ ਹੀ ਸੁਣਨਾ ਹੈ ਤੁਹਾਡੇ ਕਲਾਮ ਨੂੰ ਸੁਣਨਾ ਹੈ ਤੇ ਮੈਨੂੰ ਲੱਗਦਾ ਹੈ ਕਿ ਸਮੇਂ ਦੀ ਸੀਮਾ ਵੀ ਜੇ ਅਸੀਂ ਥੋੜਾ ਹੀ ਫਲੈਕਸੀਬਲ ਕਰ ਲਾਂਗੇ ਤੇ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਸੋ ਪੰਜਾਬ ਸਾਹਿਤ ਅਕਾਦਮੀ ਵੱਲੋਂ ਅੱਜ ਇਸ ਮੰਚ ਤੇ ਲਹਿੰਦੇ ਪੰਜਾਬ ਦੇ ਕਵੀ ਦਰਬਾਰ ਵਿੱਚ ਸ਼ਮੂਲੀਅਤ ਕਰਨ ਵਾਲੇ ਆਪ ਸਭ ਦਾ ਨਿੱਘਾ ਸਵਾਗਤ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਮੈਡਮ ਸਾਰੀ ਦੁਨੀਆ ਮੇ ਰੋਸ਼ਨੀ ਹੋਗੀ ਇਲਮ ਕਾ ਇੱਕ ਦੀਆ ਜਲਾਨੇ ਸੇ ਤੁਸੀਂ ਸਾਰੀਆਂ ਗੱਲਾਂ ਕੀਤੀਆਂ ਉਹਨਾਂ ਦਾ ਸੰਖੇਪ ਇਹੀ ਹੈ ਸਾਡੀ ਲੋਕ ਧਾਰਾ ਸਾਡਾ ਸੱਭਿਆਚਾਰ ਸਾਡਾ ਸਾਹਿਤ ਸਾਂਝਾ ਅਸੀਂ ਉਸ ਸਾਜ ਨੂੰ ਬਰਕਰਾਰ ਰੱਖਦੇ ਹੋਏ ਤੁਹਾਡੀ ਸਰਪ੍ਰਸਤੀ ਹੇਠ ਇਸ ਅੱਜ ਦੇ ਕਵੀ ਦਰਬਾਰ ਦੀ ਸ਼ੁਰੂਆਤ ਕਰ ਰਹੇ ਹਾਂ ਮੈਂ ਸਭ ਤੋਂ ਪਹਿਲਾਂ ਸੱਦਾ ਦੇਵਾਂਗਾ ਜਨਾਬ ਡਾਕਟਰ ਅਨਵਾਰ ਅਹਿਮਦ ਏਜਾਜ਼ ਜਿਨ੍ਹਾਂ ਦਾ ਤਾਲੁਕ ਗੁਜਰਾਤ ਨਾਲ ਹੈ ਤੇ ਉਹ ਅਧਿਆਪਨ ਨਾਲ ਜੁੜੇ ਹਨ ਉਸ ਅਧਿਆਪਨ ਨਾਲ ਜਿਸ ਵਿੱਚ ਉਹ ਹੈਂਡੀਕੈਪ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹਨ ਡਾਕਟਰ ਅਨਵਾਰ ਅਹਿਮਦ ਏਜਾਜ਼ ਪੰਜਾਬੀਅਤ ਨੂੰ ਪਰਨਾਏ ਪੰਜਾਬੀਅਤ ਨਾਲ ਜੁੜੇ ਉਹ ਸ਼ਖਸ ਹਨ ਜਿਨ੍ਹਾਂ ਨੇ ਪਿਛਲੇ ਲੰਬੇ ਸਮੇਂ ਤੋਂ ਪੰਜਾਬੀ ਦੀਆਂ ਬਹੁਤ ਸਾਰੀਆਂ ਪੁਸਤਕਾਂ ਦੇ ਅਨੁਵਾਦ ਕੀਤੇ ਪਰ ਜੋ ਉਹਨਾਂ ਦੀ ਸਭ ਤੋਂ ਜ਼ਿਕਰਯੋਗ ਪੁਸਤਕ ਹੈ ਦਰਦਾਂ ਭਰੀ ਚਨਾ ਜਿਸ ਪੁਸਤਕ ਨੂੰ ਪਾਕਿਸਤਾਨ ਦੀਆਂ ਲਹਿੰਦੇ ਪੰਜਾਬ ਦੀਆਂ 8 ਯੂਨੀਵਰਸਿਟੀਆਂ ਵਿੱਚ ਸਿਲੇਬਸ ਦੇ ਵਿੱਚ ਸ਼ਾਮਲ ਕਰਨ ਵਜੋਂ ਮਾਨਤਾ ਦਿੱਤੀ ਗਈ ਹੈ ਅਤੇ ਨਿੱਜੀ ਤੌਰ ਦੇ ਉੱਤੇ ਉਹ ਉਹਨਾਂ ਦਾ ਇਹ ਮੰਨਣਾ ਹੈ ਕਿ ਮੇਰੇ ਕੋਲ ਲਗਭਗ 17,000 ਪੁਸਤਕਾਂ ਜਿਨ੍ਹਾਂ ਵਿੱਚ ਬਹੁਤੀਆਂ ਪੁਸਤਕਾਂ ਪੰਜਾਬੀ ਜ਼ਬਾਨ ਨਾਲ ਸੰਬੰਧਿਤ ਹਨ ਉਹ ਪੁਸਤਕਾਂ ਉਹਨਾਂ ਪੜ੍ਹੀਆਂ ਵੀ ਹਨ ਤੇ ਉਹ ਪੜ੍ਹਾਉਣ ਲਈ ਵੀ ਯਤਨਸ਼ੀਲ ਹਨ ਉਹਨਾਂ ਦਾ ਪ੍ਰਮੁੱਖ ਕੰਮ ਸੋਨੀ ਮਹਿਵਾਲ ਸੱਸੀ ਹਾਸ਼ਮ ਉੱਤੇ ਕੀਤਾ ਹੈ ਮੈਂ ਬੇਨਤੀ ਕਰੂੰਗਾ ਡਾਕਟਰ ਅਨਵਾਰ ਅਹਿਮਦ ਏਜਾਜ਼ ਨੂੰ ਕਿ ਉਹ ਆਪਣੇ ਕਲਾਮ ਨਾਲ ਸਾਡੇ ਨਾਲ ਸਾਂਝ ਪਾਉਣ ਡਾਕਟਰ ਅਨਵਾਰ ਅਹਿਮਦ ਏਜਾਜ਼ ਜਨਾਬ ਡਾਕਟਰ ਅਨਵਾਰ ਅਹਿਮਦ ਏਜਾਜ਼ ਸਾਹਿਬ ਸਰ ਅਨਮਿਊਟ ਕਰ ਲਓ ਜੀ ਡਾਕਟਰ ਅਨਵਰ ਸਾਹਿਬ ਤੁਹਾਡਾ ਮਾਈਕ ਬੰਦ ਹੈ ਜੀ ਜੀ ਹੁਣ ਆਵਾਜ਼ ਆ ਰਹੀ ਜੀ ਆ ਰਹੀ ਜੀ ਠੀਕ ਹੋ ਗਿਆ ਸਰ ਮਾਈਕ ਨਹੀਂ ਮਾਈਕ ਤਾਂ ਖੁੱਲ੍ਹਾ ਜੀ ਵੈਸੇ ਕੋਈ ਆਵਾਜ਼ ਨਹੀਂ ਪਾ ਰਹੀ ਅਨ ਮਤਲਬ ਆਵਾਜ਼ ਆਤੀ ਹੈ ਅਨਵਰ ਸਾਹਿਬ ਮਿਊਟ ਮੇ ਜਾਤੀ ਹੈ ਅਨਮਿਊਟ ਪੇ ਜਾਤੀ ਹੈ ਹੈਲੋ ਹਾਂਜੀ ਅਨਵਰ ਸਾਹਿਬ ਬੋਲੋ ਬੋਲੀ ਜੀ ਮੈਂ ਬੋਲਣਾ ਜੀ ਜਿਸ ਤਰ੍ਹਾਂ ਜਿਸ ਪਿਆਰ ਦੇ ਨਾਲ ਤੁਸੀਂ ਲਹਿੰਦੇ ਪੰਜਾਬ ਚੜ੍ਹਦੇ ਪੰਜਾਬ ਤੇ ਤੀਜੇ ਪੰਜਾਬ ਦੇ ਸਾਡੇ ਕਵੀ ਸਾਥੀਆਂ ਨੂੰ ਕਵੀ ਮਿੱਤਰਾਂ ਨੂੰ ਇਕੱਠਿਆ ਕੀਤਾ ਹੈ ਤੇ ਪੰਜਾਬੀ ਜ਼ਬਾਨ ਦੀ ਗੱਲ ਕੀਤੀ ਹੈ ਪੰਜਾਬੀ ਦੇ ਵਿੱਚ ਸਾਡੇ ਖਾਸ ਤੌਰ ਤੇ ਸਾਡੇ ਪੰਜਾਬ ਦੇ ਜਿਹੜੇ ਸਾਡੇ ਹੈਨ ਮਹਾਨ ਮਿੱਤਰ ਜਿਹੜੇ ਨੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਤਾਰਫ ਕਰਾਇਆ ਬੜੀ ਖੁਸ਼ੀ ਹੋਈ ਹੈ ਕਿ ਤੁਹਾਡੇ ਤੱਕ ਵੀ ਸਾਡੇ ਪਿਆਰ ਦਾ ਸੰਦੇਸ਼ ਜਿਹੜਾ ਨਾ ਬੜੇ ਪਿਆਰ ਨਾਲ ਪਹੁੰਚਿਆ ਅੱਲਾ ਤੁਹਾਨੂੰ ਸਾਰਿਆਂ ਨੂੰ ਸਲਾਮਤ ਰੱਖੇ ਤੇ ਪੰਜਾਬੀ ਜ਼ਬਾਨ ਉਹ ਤਾਂ ਇਸੇ ਤਰ੍ਹਾਂ ਹੀ ਵੱਧਦਾ ਫਲਦਾ ਫੁੱਲਦਾ ਸਾਡੇ ਦਰਮਿਆਨ ਮੁੱਤਾਂ ਦੀਆਂ ਸਾਂਝਾਂ ਨੂੰ ਜਿਹੜਾ ਨਾ ਅੱਗੇ ਵਧਾਉਂਦਾ ਰਹੇ ਮੈਂ ਕੁੱਝ ਨਜ਼ਮਾਂ ਮੈਂ ਛੋਟੀ ਨਜ਼ਮ ਦਾ ਸ਼ਾਇਰ ਹਾਂ ਮੇਰੇ ਦਰਦਾਂ ਭਰੀ ਚਨਾ ਜਿਹੜੀ ਕਿਤਾਬ ਹੈ ਇਹਨੂੰ ਪਾਕਿਸਤਾਨ ਦਾ ਮਾਲੂਫ ਜਿਹੜਾ ਮਸੂਦ ਖੱਦਰਪੋਸ਼ ਅਵਾਰਡ ਹੈ ਉਹ ਮਿਲਿਆ ਮੈਨੂੰ 4-5 ਕਿਤਾਬਾਂ ਦੇ ਉੱਤੇ ਮਾਸ਼ਾਅੱਲਾ ਮਸੂਦ ਖੱਦਰਪੋਸ਼ ਅਵਾਰਡ ਮਿਲਿਆ ਔਰ ਜਿਹਦਾ ਇਸ ਤੋਂ ਪਹਿਲੇ ਤੁਹਾਡੇ ਕੋਲ ਤਾਰਾ ਪਹੁੰਚ ਗਿਆ ਨਜ਼ਮ ਹੈ ਜੀ ਬੁੱਲਾ ਕੀ ਜਾਣੇ ਜ਼ਾਤ ਇਸ਼ਕ ਦੇ ਕੌਣ ਕੀ ਮੁਹੱਬਤ ਹੁੰਦੀ ਹੈ ਕਿੰਝ ਮੁਹੱਬਤ ਹੁੰਦੀ ਹੈ ਕੀ ਮੁਹੱਬਤ ਹੁੰਦੀ ਹੈ ਕਿੰਝ ਮੁਹੱਬਤ ਹੁੰਦੀ ਹੈ ਕੁਝ ਲੋਕਾਂ ਤੇ ਖੁੱਲ ਜਾਂਦਾ ਏ ਪਹਿਲੀ ਉਮਰੇ ਇਸ ਦਾ ਰਾਜ਼ ਕੀ ਮੁਹੱਬਤ ਹੁੰਦੀ ਏ ਕਿੰਝ ਮੁਹੱਬਤ ਹੁੰਦੀ ਏ ਕੁਝ ਲੋਕਾਂ ਤੇ ਖੁੱਲ ਜਾਂਦਾ ਏ ਪਹਿਲੀ ਉਮਰੇ ਇਸ ਦਾ ਰਾਜ਼ ਕਈ ਗਏ ਗੁਆਚੇ ਉਮਰਾਂ ਸਾਰੀ ਇਸੇ ਤਾਂਘ ਵਿੱਚ ਮਰਦੇ ਨੇ ਧੱਕੇ ਖਾਂਦੇ ਫਿਰਦੇ ਨੇ ਕੀ ਮੁਹੱਬਤ ਹੁੰਦੀ ਏ ਕਿੰਝ ਮੁਹੱਬਤ ਹੁੰਦੀ ਏ ਪੰਜਾਬੀ ਦੇ ਵਿੱਚ ਕਹਾਣੀ ਦੇ ਹਵਾਲੇ ਨਾਲ ਕਿੱਸੇਕਾਰੀ ਦੇ ਹਵਾਲੇ ਨਾਲ ਮੇਰਾ ਨਾ ਪਸੰਦੀਦਾ ਜਿਹੜਾ ਕਰੈਕਟਰ ਉਹ ਮਿਰਜ਼ਾ ਸਾਹਿਬਾਂ ਦਾ ਮੈਂ 2-3 ਛੋਟੀ ਛੋਟੀ ਨਜ਼ਮਾਂ ਦੇ ਮਿਰਜ਼ਾ ਸਾਹਿਬਾਂ ਦੇ ਤਨਾਜ਼ਰ ਚ ਨਜ਼ਮ ਜੀ ਹਾਏ ਓ ਇਸ਼ਕ ਸ਼ਹੀਦ ਮਿਰਜ਼ਿਆ
ਸੋਚਾਂ ਦੇ ਵਿੱਚ ਹੋਰੇ ਹੁੰਦਾ ਅੱਖਾਂ ਅੱਗੇ ਹੋਰ ਵਾਹ ਸੋਚਾਂ ਦੇ ਵਿੱਚ ਹੋਰੇ ਹੁੰਦਾ ਅੱਖਾਂ ਅੱਗੇ ਹੋਰ ਕਿੱਧਰ ਨੂੰ ਇਹ ਜਾਣਾ ਹੁੰਦਾ ਆਪਣੇ ਕਿਧਰੇ ਹੋਰ ਸੋਚਾਂ ਦੇ ਵਿੱਚ ਹੋਰੇ ਹੁੰਦਾ ਅੱਖਾਂ ਅੱਗੇ ਹੋਰ ਕਿੱਧਰ ਨੂੰ ਇਹ ਜਾਣਾ ਹੁੰਦਾ ਆਪਣੇ ਕਿਧਰੇ ਹੋਰ ਇੱਕ ਦੋ ਪਲ ਦੇ ਸਾਹ ਦੇ ਅੰਦਰ ਗੱਲ ਵਰਿਆਂ ਤੇ ਪੈ ਜਾਂਦੀ ਹੈ ਵੇਖੋ ਸਹੀ ਤਕਦੀਰ ਦੇ ਫੇਰੇ ਕਿੱਥੋਂ ਕਿੱਥੇ ਲੈ ਜਾਂਦੀ ਹੈ ਇਸੇ ਤਰ੍ਹਾਂ ਹੀ ਹੈ ਇਸੇ ਇਸੇ ਮਤਲਬ ਕਰੈਕਟਰ ਨੂੰ ਮੱਦੇ ਨਜ਼ਰ ਰੱਖਦਿਆਂ ਗੱਲ ਕੀਤੀ ਹੈ ਨਜ਼ਮ ਦਾ ਅਨੁਮਾਨ ਹੈ ਵੇਲਾ ਜੀ ਅੱਗੇ ਜੰਡ ਪਈ ਆਉਂਦੀ ਹੈ ਅੱਗੇ ਜੰਡ ਪਈ ਆਉਂਦੀ ਹੈ ਵੇਲਾ ਆਈ ਤੋਂ ਬਚਣਾ ਜੇਈ ਸਾਹਿਬਾਂ ਤੋਂ ਬਸ ਇਹ ਲੁਕਾਈ ਰੱਖਿਆ ਕਿੱਥੇ ਤੇਰੀ ਵੇਲਾ ਕਾਮ ਸ਼ਨੀਰੀ ਤੇ ਇਸੇ ਤਰ੍ਹਾਂ ਹੀ ਇਸੇ ਇਸੇ ਪਹਿਲੂ ਦੇ ਉੱਤੇ ਇੱਕ ਹੋਰ ਨਜ਼ਮ ਹੈ ਮੇਰੀ ਮੈਂ ਜ਼ਾਹਰ ਤੁਹਾਨੂੰ ਇਹ ਜਿਹੜਾ ਹੈ ਵੇ ਮਿਰਜ਼ਾ ਸਾਹਿਬਾਂ ਦੇ ਤਨਾਜ਼ਰ ਚ ਆਪਣੀ ਜਿਹੜੀਆਂ ਨਜ਼ਮਾਂ ਨੇ ਦੋ ਤਿੰਨ ਉਹ ਮੈਂ ਸੁਣਾ ਕੇ ਤੇ ਫਿਰ ਜਿਹੜਾ ਨਾ ਉਹ ਅੱਗੇ ਆਵਾਂਗੇ ਕੋਈ ਗੱਲ ਕਰਾਂਗੇ ਉਹ ਸੀ ਨਾ ਤੂੰ ਸੈ ਨਾ ਉਹ ਮੈਂ ਸਾਂ ਨਾ ਤੂੰ ਸੈ ਨਾ ਉਹ ਮੈਂ ਸਾਂ ਫਿਰ ਉਹ ਕੌਣ ਸੀ ਜਿਸ ਦੀ ਖਾਤਰ ਦੋਵੇਂ ਇੱਥੇ ਮਰਦੇ ਰਹੇ ਪਿਆਰ ਦੇ ਪੈਂਡੇ ਕਰਦੇ ਰਹੇ ਅਗਰ ਇਜਾਜ਼ਤ ਤਾਂ ਕੁਝ ਦੋ ਚੀਜ਼ਾਂ ਹੋਰ ਸੁਣਾ ਦਿਆਂ ਕਿਉਂਕਿ ਅਸਲ ਤੇ ਗੱਲ ਹੈ ਕਿ ਸੱਜਣਾ ਦੀਆਂ ਕੁਝ ਚੀਜ਼ਾਂ ਸੁਣਨੀਆਂ ਚਾਹੀਦੀਆਂ ਨੇ ਇਸੇ ਤਰ੍ਹਾਂ ਚਲੋ ਇਹ ਕਹਿ ਲਵੋ ਕਿ ਵਾਰਿਸ ਸ਼ਾਹ ਦੇ ਤਨਾਜ਼ਰ ਚ ਵਾਰਿਸ ਸ਼ਾਹ ਦਾ ਕਿਰਦਾਰ ਜਿਹੜਾ ਨਾ ਮੁਮਕਿਨ ਹੈ ਸ਼ਾਇਦ ਕਹਿ ਦੋ ਬੰਦੇ ਦੀ ਆਪਣਾ ਇੱਕ ਨਜ਼ਰ ਹੈ ਮੈਂ ਵੇਖ ਤੇਰੀ ਭਾਲ ਦੇ ਅੰਦਰ ਕੈਦੋ ਤੇਰੀ ਭਾਲ ਦੇ ਅੰਦਰ ਇਸ ਪੰਜਾਬ ਦੇ ਇੱਜ਼ਤ ਵਾਲੇ ਲੱਖਾਂ ਦੀਵੇ ਬਲਦੇ ਹੈ ਸਨ ਕੈਦੋ ਤੇਰੀ ਭਾਲ ਦੇ ਅੰਦਰ ਇਸ ਪੰਜਾਬ ਦੀ ਇੱਜ਼ਤ ਵਾਲੇ ਲੱਖਾਂ ਦੀਵੇ ਬਲਦੇ ਹੈ ਸਨ ਤੇ ਜੇਕਰ ਤੂੰ ਵੀ ਸੰਗੀ ਹੁੰਦਾ ਰਾਂਝੇ ਹੀਰ ਦੀ ਯਾਰੀ ਦਾ ਫੇ ਜੇਕਰ ਤੂੰ ਵੀ ਸੰਗੀ ਹੁੰਦਾ ਰਾਂਝੇ ਹੀਰ ਦੀ ਯਾਰੀ ਦਾ ਫੇ ਇਸ ਪੰਜਾਬ ਦੀ ਇੱਜ਼ਤ ਵਾਲੇ ਉੱਚੇ ਸੁੱਚੇ ਬਾਂਕੇ ਸ਼ਮਲੇ ਪੈਰਾਂ ਹੇਠ ਵਧੋਲੇ ਜਾਂਦੇ ਤੇ ਸੱਚੇ ਪਿਆਰ ਦੇ ਨਾਂ ਦੇ ਉੱਤੇ ਗੰਧ ਹਮੇਸ਼ਾ ਘੋਲੇ ਜਾਂਦੇ ਬਹੁਤ ਅੱਛੀ ਆਵਾਜ਼ ਆ ਰਹੀ ਜੀ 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 ਚਲੋ ਕੁਛ ਗੱਲਾਂ ਫਿਰ ਕੁਛ ਨਜ਼ਮਾਂ ਹੋਰ ਹੀ ਸੁਣਾਵਾਂਗੇ ਸੁਣਾਵਾਂਗੇ ਸੱਜਣਾ ਨਹੀਂ ਸੁਣੀਏ ਬਹੁਤ ਅੱਛਾ ਡਾਕਟਰ ਹਾਂਜੀ ਅਰਵਿੰਦਰ ਢਿੱਲੋਂ ਜੀ ਹਾਂਜੀ ਜੀ ਡਾਕਟਰ ਅਨਵਾਰ ਅਹਿਮਦ ਇਜਾਜ਼ ਹੋਰਾਂ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਜਨਾਬ ਅਲੀ ਅਹਿਮਦ ਗੁਜਰਾਤੀ ਜਿਨ੍ਹਾਂ ਦਾ ਤਾਲੁਕ ਗੁਜਰਾਤ ਨਾਲ ਹੈ ਪੰਜਾਬੀ ਜ਼ਬਾਨ ਨੂੰ ਇੰਤਹਾ ਮੁਹੱਬਤ ਕਰਨ ਵਾਲੀ ਇਹ ਸ਼ਖਸੀਅਤ ਲਹਿੰਦੇ ਪੰਜਾਬ ਵਿੱਚ ਦਿਲ ਦਰਿਆ ਸੰਸਥਾ ਦੀ ਅਗਵਾਈ ਕਰ ਰਹੇ ਹਨ ਅਤੇ ਪਿਛਲੇ ਲੰਬੇ ਸਮੇਂ ਤੋਂ ਹਰ ਸਾਲ ਪੰਜਾਬੀ ਪੁਸਤਕ ਲਈ ਉਹ ਪੰਜਾਬੀ ਸੇਵਕ ਅਵਾਰਡ ਨਾਲ ਉਹਨਾਂ ਲੇਖਕਾਂ ਨੂੰ ਨਿਵਾਜਦੇ ਹਨ ਜਿਨ੍ਹਾਂ ਦੇ ਪੁਸਤਕਾਂ ਪੰਜਾਬੀ ਵਿੱਚ ਪ੍ਰਕਾਸ਼ਿਤ ਹੁੰਦੀਆਂ ਹਨ ਮੈਂ ਬੇਨਤੀ ਕਰੂੰਗਾ ਜਨਾਬ ਗੁਜਰਾਤੀ ਸਾਹਿਬ ਨੂੰ ਕਿ ਉਹ ਆਪਣੇ ਕਲਾਮ ਨਾਲ ਸਾਡੇ ਨਾਲ ਸਾਂਝ ਪਾਉਣ ਉਹਨਾਂ ਦੀਆਂ ਉਸ ਪੁਸਤਕਾਂ ਦਾ ਅਨੁਵਾਦ ਵੀ ਕੀਤਾ ਹੈ ਅਤੇ ਆਪਦੀਆਂ ਵੀ ਉਹਨਾਂ ਦੀਆਂ ਸ਼ਾਇਰੀ ਦੀਆਂ ਪੁਸਤਕਾਂ ਹਨ ਅਕਸਰ ਲਾਹੌਰ ਦੇ ਵਿੱਚ ਮੁਸ਼ਾਇਰੇ ਕਰਵਾਉਂਦੇ ਹਨ ਜਨਾਬ ਅਲੀ ਅਹਿਮਦ ਗੁਜਰਾਤੀ ਜੀ ਬਿਸਮਿਲ੍ਲਾਹਿ ਰਹਿਮਾਨ ਰਹੀਮ ਅਸਲਾਮ ਅਲੈਕੁਮ ਸਲਾਮ ਵਾਲੇਕੁਮ ਸਲਾਮ ਬਹੁਤ ਜ਼ਿਆਦਾ ਸ਼ੁਕਰੀਆ ਜੀ ਜਿਸ ਤਰ੍ਹਾਂ ਕਿ ਅੱਗੇ ਦੱਸਿਆ ਜਾ ਰਿਹਾ ਸੀ ਕਿ ਦਿਲਦਰੀਆ ਪਾਕਿਸਤਾਨ ਤਨਜ਼ੀਮ ਜਿਹੜੀ ਹੈ ਉਹ ਹਰ ਸਾਲ ਜਿਹੜਾ ਉਹ ਪੰਜਾਬੀ ਕਿਤਾਬਾਂ ਤੇ ਅਵਾਰਡ ਜਿਹੜੇ ਨੇ ਉਹ ਜਾਰੀ ਕਰਦੀ ਹੈ ਤੇ ਮੇਰੇ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਗੁਜ਼ਰਿਆ ਹੋਇਆ ਕੱਲ੍ਹ ਜਿਹੜਾ ਕੱਲ੍ਹ ਮਤਲਬ ਕਿ 16 ਜੁਲਾਈ ਨੂੰ ਅਸੀਂ ਜਿਹੜਾ ਉਹ ਪੰਜਾਬ ਦੀਆਂ ਛਪੀਆਂ ਹੋਈਆਂ 57 ਕਿਤਾਬਾਂ ਜਿਹੜੀਆਂ ਨੇ ਉਹਨਾਂ ਤੇ ਅਵਾਰਡ ਕੱਲ੍ਹ ਜਾਰੀ ਕੀਤਾ ਲਾਹੌਰ ਪਿਲਾਕ ਦੇ ਅੰਦਰ ਇਸ ਦੇ ਨਾਲ ਨਾਲ ਜਿਹੜੇ ਪੂਰੇ ਪੰਜਾਬ ਚੋਂ ਪੰਜਾਬੀ ਜ਼ਬਾਨ ਪੰਜਾਬੀ ਅਦਬ ਪੰਜਾਬੀ ਰਹਿਤਲ ਦੇ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਉਹਦੇ ਚ ਨੁਮਾਇਆ ਕੰਮ ਕਰਨ ਵਾਲੇ ਨੇ ਸੇਵਾਕਾਰ ਜਿਹੜੇ ਨੇ ਪੰਜਾਬੀ ਦੇ ਉਹਨਾਂ ਨੂੰ ਵੀ ਜਿਹੜਾ ਉਹ ਪੰਜਾਬੀ ਸੇਵਕ ਅਵਾਰਡ ਜਿਹੜਾ ਉਹ ਦਿੱਤਾ ਜਾਂਦਾ ਹੈ
ਸੋ ਹੁਣ ਅਸੀਂ ਆਉਂਦੇ ਹਾਂ ਆਪਣੀ ਸ਼ਾਇਰੀ ਵੱਲ, ਆਪਣੀ ਕਵਿਤਾ ਵੱਲ। ਤੋ ਮੈਨੂੰ ਡਾਕਟਰ ਸਾਹਿਬਾ ਬਤੂਲੂਰਾ ਨੇ ਜਿਹੜਾ ਨਾ ਉਹ ਹੁਕਮ ਕੀਤਾ ਸੀ ਕਿ ਤੁਸੀਂ ਜਿਹੜਾ ਨਾ ਜੀ ਉਹ ਪੰਜਾਬ ਦੇ ਹਵਾਲੇ ਨਾਲ ਆਪਣੀ ਜਿਹੜੀ ਗਜ਼ਲ ਹੈ ਉਹ ਪੇਸ਼ ਕਰਨੀ ਹੈ। ਉਸ ਤੋਂ ਹੀ ਆਪਣੇ ਅੱਜ ਦੇ ਇਸ ਕਲਾਮ ਦੀ ਜਿਹੜੀ ਉਹ ਇਬਤਦਾ ਕਰਨਾ ਚਾਹਾਂਗਾ ਕਿ ਤੱਕ ਮੇਰਾ ਪੰਜਾਬ ਨਹੀਂ ਅੜੀਏ, ਤੱਕ ਮੇਰਾ ਪੰਜਾਬ ਨਹੀਂ ਅੜੀਏ, ਚੇਤਰ ਹੁਸਨ ਸ਼ਬਾਬ ਨਹੀਂ ਅੜੀਏ। ਸੋ ਮੈਂ ਆਪਣੀ ਤਰਫੇ ਨਜ਼ਮ ਸੁਣਾਉਣ ਵਾਸਤੇ ਬੈਠਕ ਚੋਂ ਨਿਕਲ ਕੇ ਤੇ ਪੰਜਾਬ ਦੇ ਕੁਦਰਤੀ ਮਾਹੌਲ ਚ ਆ ਕੇ ਬੈਠਾ ਹੋਇਆ ਵਾਂ। ਤੱਕ ਮੇਰਾ ਪੰਜਾਬ ਨਹੀਂ ਅੜੀਏ, ਵਾਹ ਜੀ ਵਾਹ ਵਾਹ ਵਾਹ, ਤੱਕ ਮੇਰਾ ਪੰਜਾਬ ਨਹੀਂ ਅੜੀਏ, ਚੇਤਰ ਹੁਸਨ ਸ਼ਬਾਬ ਨਹੀਂ ਅੜੀਏ, ਸਿੰਧ ਬਿਆਸ ਤੇ ਸੁਤਲਜ ਰਾਵੀ ਠਾਠਾਂ ਮਾਰ ਚਨਾਬ ਨਹੀਂ ਅੜੀਏ, ਸਿੰਧ ਬਿਆਸ ਤੇ ਸੁਤਲਜ ਰਾਵੀ ਠਾਠਾਂ ਮਾਰ ਚਨਾਬ ਨਹੀਂ ਅੜੀਏ, ਤੇ ਜੰਨਤ ਵਰਗੇ ਮੌਸਮ ਇਸਦੇ, ਜੰਨਤ ਵਰਗੇ ਮੌਸਮ ਇਸਦੇ, ਵਾਸੀ ਲੋਕ ਗੁਲਾਬ ਨਹੀਂ ਅੜੀਏ, ਜੰਨਤ ਵਰਗੇ ਮੌਸਮ ਇਸਦੇ, ਵਾਸੀ ਲੋਕ ਗੁਲਾਬ ਨਹੀਂ ਅੜੀਏ, ਤੇ ਸਾਵਾਂ ਵਿੱਚ ਮੁਲਤਾਨ ਏ ਵਸਦਾ, ਸਾਵਾਂ ਵਿੱਚ ਮੁਲਤਾਨ ਏ ਵਸਦਾ, ਮਨ ਵਿੱਚ ਮੈਂ ਖੁਸ਼ਾਬ ਨਹੀਂ ਅੜੀਏ, ਤੇ ਵੇਖ ਚਨਾ ਦੀ ਹਿੱਕ ਤੇ ਲਿਖ ਗਈ। ਇਸ ਟਾਈਮ ਆ ਜਿਹੜਾ ਤੁਸੀਂ ਪਿੱਛੇ ਮੰਦਿਰ ਵੇਖ ਰਹੇ ਹੋ ਇਹ ਦਰਿਆ ਚਨਾਬ ਦਾ ਵੇਲਾ। ਸੋ ਵੇਖ ਚਨਾ ਦੀ ਹਿੱਕ ਤੇ ਲਿਖ ਗਈ, ਸੋਹਣੀ ਇਸ਼ਕ ਕਿਤਾਬ ਨਹੀਂ ਅੜੀਏ, ਤੇ ਸਾਂਝਿਆਂ ਵਾਸਤੇ ਸ਼ੇਰ ਕੇ ਅਮਨ ਚੰਬੇਲੀ ਫੁੱਟੇ ਹਰ ਥਾਂ, ਅਮਨ ਚੰਬੇਲੀ ਫੁੱਟੇ ਹਰ ਥਾਂ, ਲਾ ਸਾਂਝਾਂ ਦੀ ਦਾਬ ਨਹੀਂ ਅੜੀਏ, ਔਰ ਪੜ ਲੈ ਇਸ਼ਕ ਦਾ, ਪੜ ਲੈ ਇਸ਼ਕ ਦਾ ਸੂਲੀ ਚੜ ਕੇ ਅਹਿਮਦ ਨਾਲ ਨਿਸਾਬ ਨਹੀਂ ਅੜੀਏ, ਪੜ ਲੈ ਇਸ਼ਕ ਦਾ ਸੂਲੀ ਚੜ ਕੇ ਅਹਿਮਦ ਨਾਲ ਨਿਸਾਬ ਨਹੀਂ ਅੜੀਏ। ਔਰ ਇੱਕ ਛੋਟੀ ਜਿਹੀ ਪੰਜਾਬੀ ਗਜ਼ਲ ਫਿਰ ਬਾਕੀ ਦੋਸਤਾਂ ਨੂੰ ਸੁਣਨੇ ਆ ਕਿ ਭੁੱਖਾ ਮੈਨੂੰ ਘੇਰ ਨਚਾਇਆ, ਆਟੇ ਦੇ ਇੱਕ ਸਿਰ ਨਚਾਇਆ, ਕੀ ਬਾਤ, ਭੁੱਖਾ ਮੈਨੂੰ ਘੇਰ ਨਚਾਇਆ, ਆਟੇ ਦੇ ਇੱਕ ਸਿਰ ਨਚਾਇਆ, ਬਈ ਨੱਚਣਾ ਨਹੀਂ ਸੀ ਜ਼ਾਤ ਸਾਡੀ, ਬਸ ਬਖਤਾਂ ਦੇ ਫੇਰ ਨਚਾਇਆ, ਬਹੁਤ ਅੱਛੇ, ਨੱਚਣਾ ਨਹੀਂ ਸੀ ਜ਼ਾਤ ਸਾਡੀ, ਬਸ ਬਖਤਾਂ ਦੇ ਫੇਰ ਨਚਾਇਆ, ਔਰ ਨੱਚਦਾ ਨੱਚਦਾ ਡਿੱਗਾ ਭਾਵੇਂ, ਨੱਚਦਾ ਨੱਚਦਾ ਡਿੱਗਾ ਭਾਵੇਂ, ਗਰਜ਼ਾਂ ਲੋੜਾਂ ਫੇਰ ਨਚਾਇਆ, ਬਈ ਬੁੱਲਾ ਹੋਰੇ ਕਿੰਨਾ ਨੱਚਿਆ, ਬੁੱਲਾ ਹੋਰੇ ਕਿੰਨਾ ਨੱਚਿਆ, ਮੈਨੂੰ ਇਸ਼ਕੇ ਢੇਰ ਨਚਾਇਆ, ਬੁੱਲਾ ਹੋਰੇ ਕਿੰਨਾ ਨੱਚਿਆ, ਮੈਨੂੰ ਇਸ਼ਕੇ ਢੇਰ ਨਚਾਇਆ, ਔਰ ਸਮਝ ਇਬਾਦਤ ਨੱਚਦੇ ਰਹੇ ਆ, ਸੱਜਣਾ ਜਿੰਨੀ ਦੇਰ ਨਚਾਇਆ, ਸਮਝ ਇਬਾਦਤ ਨੱਚਦੇ ਰਹੇ ਆ, ਸੱਜਣਾ ਜਿੰਨੀ ਦੇਰ ਨਚਾਇਆ। ਜੀ ਬਹੁਤ ਸ਼ੁਕਰੀਆ, ਬਾਕੀ ਦੋਸਤਾਂ ਨੂੰ ਸੁਣਾਗੇ ਜੀ। ਬਹੁਤ ਬਹੁਤ ਅੱਛਾ ਜਨਾਬ, ਗੁਜਰਾਤੀ ਦੀਆਂ ਨਜ਼ਮਾਂ ਤੋਂ ਬਾਅਦ ਇੱਕ ਵਾਰ ਸਾਡੇ ਅੱਜ ਦੇ ਸਮਾਗਮ ਦੇ ਵਿਸ਼ੇਸ਼ ਮਹਿਮਾਨ ਨੇ ਸਰਦਾਰ ਅਜੈਬ ਸਿੰਘ ਚੱਠਾ, ਚੇਅਰਮੈਨ ਜਗਤ ਪੰਜਾਬੀ ਸਭਾ ਕੈਨੇਡਾ, ਜਿਹਨਾਂ ਬਾਰੇ ਕੁਛ ਵੀ ਕਹਿਣਾ ਹੋਵੇ ਤਾਂ ਇੱਕੋ ਗੱਲ ਨਾਲ ਮੇਰੇ ਖਿਆਲ ਦੇ ਵਿੱਚ ਗੱਲ ਖਤਮ ਹੋ ਜਾਂਦੀ ਹੈ। ਜਦੋਂ ਉਹ ਕੈਨੇਡਾ ਤੋਂ ਤੁਰਦੇ ਤਾਂ ਅਮਰੀਕਾ, ਅਮਰੀਕਾ ਤੋਂ ਇੰਗਲੈਂਡ, ਭਾਰਤ ਤੇ ਫਿਰ ਪਾਕਿਸਤਾਨ ਹੁੰਦੇ, ਆਸਟ੍ਰੇਲੀਆ ਹੁੰਦੇ, ਵਾਪਸ ਜਾਂਦੇ ਆ, ਤੇ ਇਸ ਸਾਰੇ ਦੌਰੇ ਦੇ ਵਿੱਚ ਉਹਨਾਂ ਕੋਲ ਤਿੰਨ ਗੱਲਾਂ ਹੁੰਦੀਆਂ ਨੇ, ਪੰਜਾਬੀਅਤ, ਨੈਤਿਕਤਾ ਤੇ ਸਾਡੇ ਸੱਭਿਆਚਾਰ ਤੇ ਸਿਧਾਂਤ, ਜਿਹਨਾਂ ਤੇ ਉਹ ਪਹਿਰਾ ਦੇਣ ਲਈ ਯਤਨਸ਼ੀਲ ਰਹਿੰਦੇ ਨੇ। ਲਗਾਤਾਰ ਕੈਨੇਡਾ ਦੇ ਵਿੱਚ ਪਿਛਲੇ ਇੱਕ ਦਹਾਕੇ ਤੋਂ ਵਿਸ਼ਵ ਪੰਜਾਬੀ ਕਾਨਫਰੰਸਾਂ ਕਰਵਾਉਣ ਦੇ ਨਾਲ ਨਾਲ ਅੱਜ ਉਹ ਦੁਨੀਆਂ ਦੇ ਹਰ ਕੋਨੇ ਵਿੱਚ ਜਗਤ ਪੰਜਾਬੀ ਸਭਾ ਨਾਲ ਜੁੜੇ ਹੋਏ ਨੇ। ਮੈਂ ਉਹਨਾਂ ਨੂੰ ਬਹੁਤ ਅਦਬ ਸਤਿਕਾਰ ਨਾਲ ਬੇਨਤੀ ਕਰੂੰਗਾ ਕਿ ਉਹ ਸਾਡੇ ਨਾਲ ਸ਼ਬਦਾਂ ਦੀ ਸਾਂਝ ਪਾਉਣ। ਸਰਦਾਰ ਅਜੈਬ ਸਿੰਘ ਚੱਠਾ, ਪੰਜਾਬ ਸਾਹਿਤ ਅਕੈਡਮੀ ਦੇ ਪ੍ਰਧਾਨ, ਮੇਰੇ ਭੈਣ ਸਰਬਜੀਤ ਕੌਰ ਸੋਹਲ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਜਿੰਨੇ ਅੱਜ ਵਧੀਆ ਇਨਸਾਨ ਤੁਸੀਂ ਜੋੜਿਆ, ਅੱਜ ਤੋਂ ਪਹਿਲਾਂ ਮੇਰਾ ਬਾਕੀ ਗੱਲਾਂ ਨਾਲ ਸੰਬੰਧ ਸੀਗਾ ਤੇ ਇਹ ਕਵਿਤਾਵਾਂ ਨਾਲ ਮੇਰਾ ਸੰਬੰਧ ਨਹੀਂ ਸੀਗਾ, ਤੇ ਅੱਜ ਤੁਸੀਂ ਮੈਨੂੰ ਕਵੀਆਂ ਦੇ ਨਾਲ ਵੀ ਜੋੜ ਦਿੱਤਾ ਵਾ। ਪੰਜਾਬੀਆਂ ਦੀ ਪ੍ਰਾਹੁਣਚਾਰੀ ਬਹੁਤ ਮਸ਼ਹੂਰ ਹੈਗੀ ਆ,
पर लेंदे पंजाबियों की प्रौणचारी जिन्हों तो शुरुआत तुसी कीती आ। मैं कह सकदा पता नहीं कदों दा इह पंजाब साहित अकैडमी बनी आ, ते पिछले तिना सालां विच जिहड़े तुहाडी प्रधानगी दे इनकम होए हैगे आ उह बड़े वधिया जिहड़े असीं दसण योग काम सीगे। एक आड़ा नवा काम तुसीं एक शुरू जिहड़ा कीता हैगा वा, एक देश दे एक एक बंदे नूं मैं चाहूंगा इहदों बाद कल्ले हुण लेंदे पंजाब ते ना रुकियो तुसीं, हुण तुसीं इहदों बाद यूरोप ते अमेरिका ते आस्ट्रेलिया ते उहनां नाल वी इहनां नूं नाल जोड़ लईओ। ते जदों मैं पाकिस्तान जाना हैगा ते जिन्नी एक सरदार दी पंजाबी दी कदर पाकिस्तान च हुंदी हैगी उन्नी किसे देश वी नहीं हुंदी। ते इह कवितावां दे बारे इक्को ही कहदा वी उह जिहड़ी गल्लां बंदा वार्तक दे विच इक दूजे नूं नहीं कह सकदा ते कवितावां दे रूप विच कह सकदे इक दूजे नूं, ਇਹ ਮੈਨੂੰ ਸਭ ਤੋਂ ਚੰਗੀ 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 ਗੱਲ ਲੱਗੀ ਹੈਗੀ ਆ। ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਮਿਹਰਬਾਨੀ। ਤੇਰੀ ਤੇਹ ਦੀ ਸੀਮਾ ਦਾ ਸੀ ਇੱਕ ਦੋ ਬੂੰਦਾ ਪਾਣੀ, ਮੈਂ ਐਵੇਂ ਸਾਰੇ ਦਾ ਸਾਰਾ ਪਿਘਲ ਕੇ ਪਾਣੀ ਹੋ ਗਿਆ। ਜੱਟਾ ਸਾਹਿਬ ਬਹੁਤ ਬਹੁਤ ਧੰਨਵਾਦ, ਕਵਿਤਾ ਸੱਚਮੁੱਚ ਕਵਿਤਾ ਹੈ ਜੋ ਕੁੱਜੇ ਵਿੱਚ ਸਮੁੰਦਰ ਬੰਦ ਕਰਨ ਸਮਾਨ ਹੁੰਦੀ ਹੈ। ਸਾਡੇ ਅਗਲੇ ਸ਼ਾਇਰ ਹਨ ਮੋਹਤਰਮਾ ਸਮੀਨਾ ਅਸਮਾ ਜੀ, ਉਹ ਪਿਛਲੇ ਲਗਭਗ 30 ਸਾਲਾਂ ਤੋਂ ਲਹਿੰਦੇ ਪੰਜਾਬ ਵਿੱਚ ਪੰਜਾਬੀਅਤ ਦੇ ਪ੍ਰਸਾਰ ਲਈ ਕੰਮ ਕਰ ਰਹੇ ਹਨ। ਉਹਨਾਂ ਨੇ ਪੰਜਾਬੀ ਜ਼ਬਾਨ ਨੂੰ ਲਾਗੂ ਕਰਵਾਉਣ ਲਈ ਇੱਕ ਲੜਾਈ ਲੜੀ ਹੈ। ਲੇਖਕ ਹਨ, ਚਿੰਤਕ ਹਨ ਤੇ ਭਾਸ਼ਾ ਨੂੰ ਮੁਹੱਬਤ ਕਰਨ ਵਾਲੇ ਇਨਸਾਨ ਹਨ। ਉਹਨਾਂ ਦੀਆਂ ਜੋ ਪ੍ਰਮੁੱਖ ਪੁਸਤਕਾਂ ਹਨ ਆਤਨ ਫੇਰਾ ਪਾ, ਵੇਲਾ ਸਿਮਰਨ ਦਾ ਕੋਈ ਲਾਡ ਨਮਾਨੀ, ਅਹਿਸਾਸ ਦੀ ਕਵਿਤਾ ਲਿਖਦੇ ਸੂਫੀਆਨਾ ਅੰਦਾਜ਼ ਦਾ ਵਿੱਚ ਪੰਜਾਬੀਅਤ ਦੀ ਸੇਵਾ ਕਰ ਰਹੇ ਨੇ। ਮੈਂ ਬੇਨਤੀ ਕਰੂੰਗਾ ਮੋਹਤਰਮਾ ਸਮੀਨਾ ਅਸਮਾਨ ਜੀ ਨੂੰ ਕਿ ਉਹ ਸਾਡੇ ਨਾਲ ਆਪਣੇ ਕਲਾਮ ਦੀ ਸਾਂਝ ਪਾਉਣ। ਮੈਡਮ आवाज आ रही है? आ रही है जी, जी आ रही है, आ रही है। हाँ जी, सारे मित्रां नूं, सारे मित्रां नूं मेरा बहुत बहुत सलाम। ते हाँ जी, आवाज आ रही है मेरी? जी जी आ रही है जी, आ रही है। अच्छा जी, ठीक है। सारे मित्रां नूं मेरा बहुत बहुत सलाम, सत श्री अकाल, नमस्ते। ते मैनूं बड़ी खुशी हुई है कि मैं इन्नी सोहनी संगत दे विच, इन्नी सोहनी बैठक दे विच ਸਾਰੇ ਮਿੱਤਰਾਂ ਨੂੰ ਸੁਣ ਰਹੀ ਹੈ, ਸਾਰੇ ਕਵੀਆਂ ਨੂੰ, ਲਹਿੰਦੇ ਪੰਜਾਬ ਦੇ ਤੇ ਚੜ੍ਹਦੇ ਪੰਜਾਬ ਦੇ ਤੇ ਸਾਰੇ ਇੱਥੇ ਦੇ ਕੈਨੇਡਾ ਦੇ, ਤੇ ਸਾਰਿਆਂ ਨੂੰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਤੇ ਜਨਾਬ, ਮੈਂ ਆਪਣੀ ਨਜ਼ਮ ਪੇਸ਼ ਕਰਨੀ ਹੈ। ਵਰਿਆਂ ਦੀ ਅੱਜ ਸਾਰ ਲਵੋ ਬਈ, ਵਰਿਆਂ ਦੀ ਅੱਜ ਸਾਰ ਲਵੋ ਬਈ, ਕਿੰਨੇ ਹੰਡਾਏ ਕਿੰਨੇ ਲੰਘਾਏ, ਟੁੱਟੇ ਭੱਜੇ ਪੂਰੇ ਅਨ ਪੂਰੇ, ਕਿੰਨੇ ਸਾਕ ਗਲਹਾਰ ਬਣਾਏ, ਤੌਲੇ ਹੋਏ ਕਾਲੇ ਤੋਂ ਚਿੱਟੇ, ਪੇਤ ਰੰਗਾਂ ਦੇ ਸਿਹਾਣ ਨਾ ਪਾਏ, ਪੰਡ ਬੰਨ ਸਿਰ ਹਸਤੀ ਜਿਹੜੇ, ਚੋਲੇ ਪਾ ਕਿਆ ਸਵਾਂਗ ਰਚਾਏ, ਚੇਤੇ ਤੱਕਣੀ ਮੁੜ ਰਾਹ ਵੰਜੇ, ਚੇਤੇ ਤੱਕਣੀ ਮੁੜ ਰਾਹ ਵੰਜੇ, ਜਿਸ ਰਾਹ ਮੁਸਾਫਰ ਫੇਕੇ ਮੁਕਾਏ। ਵਰਿਆਂ ਦੀ ਕਿਆ ਅਜਬ ਕਹਾਣੀ, ਵਰਿਆਂ ਦੀ ਕਿਆ ਅਜਬ ਕਹਾਣੀ, ਹੱਡਾਂ ਬਾਲ ਕੇ ਮਨ ਪਕਾਏ। ਇੱਕ ਹੋਰ ਛੋਟੀ ਜਿਹੀ ਨਜ਼ਮ ਪੇਸ਼ ਕਰਨੀ ਹੈ। ਗੱਲ ਗੱਲ ਕਰਨੋਂ ਚੇਤੇ ਰਹਿ ਗਈ, ਗੱਲ ਕਰਨੋਂ ਚੇਤੇ ਰਹਿ ਗਈ, ਜੰਦਰਾ ਖੁਲਸੀ ਜਦ ਕਦੀ ਹਵਰੇ ਫੇਰਾ ਪਾਵੇ, ਚਾਤੀ ਮਾਰ ਕੰਡ ਵਿਖਾਵੇ, ਮੁੱਖ ਤੋਂ ਕੁੰਡ ਚਾਵੇ, ਆਸ ਹੈ ਲੱਗੀ ਹੈ ਤੇ ਚੇਤੇ ਅੰਦਰ, ਆਸ ਹੈ ਲੱਗੀ ਹੈ ਤੇ ਚੇਤੇ ਅੰਦਰ,
ਜਿਉਂਦੀ ਸਾਹ ਲੈਂਦੀ ਤੁਰਦੀ ਰਹਿਸੀ ਮੱਚ ਮਚੇ ਤੇ ਬਾਹਰ ਆਸੀ ਹੈ ਤੇ ਚੇਤੇ ਅੰਦਰ ਹਾਂਜੀ ਇੱਕ ਹੋਰ ਨਜ਼ਮ ਹੈ ਜੇ ਸ਼ਾਹ ਹੁਸੈਨ ਦੀ ਵੇਲ ਚਾਹ ਚੜਿਆ ਏ ਟੋਲ ਮਨਾਵਣ ਦਾ ਚਾਹ ਚੜਿਆ ਏ ਟੋਲ ਮਨਾਵਣ ਦਾ ਅੱਜ ਰੱਜ ਕੇ ਚੁੰਮਰ ਪਾਵਣ ਦਾ ਮੈਨੂੰ ਰੁਸਿਆ ਯਾਰ ਮਨਾਵਣ ਦੇ ਰਲ ਸਖੀਆਂ ਗਿੱਧਾ ਪਾਵਣ ਦੇ ਨਾਲੇ ਬੋਛਣ ਰੱਤਾ ਰੰਗਾਵਣ ਦੇ ਮੇਰਾ ਨਿੱਤ ਦਾ ਜਿਉਣਾ ਕਾਸ ਦਾ ਮੇਰਾ ਨਿੱਤ ਦਾ ਜਿਉਣਾ ਕਾਸ ਦਾ ਜੇ ਦੀਦਾਰ ਨਾ ਹੋਵੇ ਦਿਲਦਾਰ ਦਾ ਇਹਨਾਂ ਅੱਖੀਆਂ ਨੂੰ ਫਰਮਾਵਣ ਦੇ ਸੁੱਤੇ ਲੇਖੇ ਯਾਰ ਜਗਾਵਣ ਦੇ ਵਿਹੜੇ ਆਪੇ ਸੁੱਖ ਸੁਖਾਵਣ ਦੇ ਮੇਂਢੀ ਅੱਖੀ ਢੋਲ ਸਮਾਮ ਦਾ ਮੇਂਢੀ ਅੱਖੀ ਢੋਲ ਸਮਾਮ ਦਾ ਤੇਰੇ ਬਿਨ ਕੋਈ ਹੋਰ ਨਾ ਬਾਮ ਦਾ ਦਿਲ ਦਰਦਾਂ ਹਾਲ ਸੁਣਾਵਣ ਦੇ ਮਨ ਕੂ ਭਾਣੇ ਭਾਵਣ ਦੇ ਮੈਨੂੰ ਰੁੱਠੜਾ ਯਾਰ ਮਨਾਵਣ ਦੇ ਮੈਨੂੰ ਰੁੱਠੜਾ ਯਾਰ ਮਨਾਵਣ ਦੇ ਬਹੁਤ ਅੱਛੇ ਜੇ ਇਜਾਜ਼ਤ ਹੋਵੇ ਤੇ ਇੱਕ ਹੋਰ ਪੜ੍ਹਦੇ ਹਾਂ ਹਾਂਜੀ ਹਾਂਜੀ ਇਰਸ਼ਾਦ ਮੈਡਮ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਇਹ ਵਾਜਾਂ ਕਈਆਂ ਨੇ ਇਹ ਵਾਜਾਂ ਕਈਆਂ ਨੇ ਕੁੰਡਾ ਖੜਕਾਉਂਦੀਆਂ ਰਹਿੰਦੀਆਂ ਨੇ ਇਹ ਵਾਜਾਂ ਕਈਆਂ ਨੇ ਕੁੰਡਾ ਖੜਕਾਉਂਦੀਆਂ ਰਹਿੰਦੀਆਂ ਨੇ ਵਾਜ ਤੇ ਕੰਨੀ ਪੈਂਦੀ ਏ ਪਰ ਉੱਠ ਨਹੀਂ ਹੁੰਦਾ ਵਾਜ ਤੇ ਕੰਨੀ ਪੈਂਦੀ ਏ ਪਰ ਉੱਠ ਨਹੀਂ ਹੁੰਦਾ ਬੰਦ ਬੂਹਾ ਨਹੀਂ ਖੁੱਲਦਾ ਚੀਤਾਂ ਚੋਂ ਝਾਂਕਦੇ ਰਹਿੰਦੇ ਹਾਂ ਚੀਥਾਂ ਚੋਂ ਝਾਂਕਦੇ ਰਹਿੰਦੇ ਹਾਂ ਨਜ਼ਰੀ ਤੇ ਸਭ ਕੁਝ ਆਉਂਦਾ ਏ ਹੱਥ ਅੱਖਾਂ ਤੇ ਤਰ ਲੈਂਦੇ ਹਾਂ ਨਜ਼ਰੀ ਤੇ ਸਭ ਕੁਝ ਆਉਂਦਾ ਏ ਹੱਥ ਅੱਖਾਂ ਤੇ ਤਰ ਲੈਂਦੇ ਹਾਂ ਵਾਦਾ ਬੁੱਲਾ ਆਉਂਦਾ ਏ ਇਹਨਾਂ ਚੀਥਾਂ ਚੋਂ ਰਮਕੇ ਰਮਕੇ ਵਾਦਾ ਬੁੱਲਾ ਆਉਂਦਾ ਏ ਇਹਨਾਂ ਚੀਥਾਂ ਚੋਂ ਰਮਕੇ ਰਮਕੇ ਸਾਹ ਛਿੱਕ ਲੈਂਦੇ ਹਾਂ ਸਾਹ ਛਿੱਕ ਲੈਂਦੇ ਹਾਂ ਹੱਥ ਦਿਲ ਤੇ ਧਰ ਕੇ ਗੁੱਲ ਸੀ ਲੈਂਦੇ ਹਾਂ ਇੱਕ ਹੌਕਾ ਬਾਹਰ ਸੁੱਟ ਕੇ ਗੁੱਲ ਸੀ ਲੈਂਦੇ ਹਾਂ ਇੱਕ ਹੌਕਾ ਬਾਹਰ ਸੁੱਟ ਕੇ ਕਦੀ ਤੇ ਬੂਹਾ ਖੁੱਲ ਸੀ ਕਦੀ ਤੇ ਬੂਹਾ ਖੁੱਲ ਸੀ ਦੀਵੇ ਦਾ ਚਾਨਣ ਦੀ ਨਾਲ ਰਲ ਸੀ ਅੱਖੀਆਂ ਖੁੱਲ ਸਨ ਦੀਵੇ ਦਾ ਚਾਨਣ ਦੀ ਨਾਲ ਰਲ ਸੀ ਅੱਖੀਆਂ ਖੁੱਲ ਸਨ ਵਾਦੇ ਬੁੱਲੇ ਨਾਲ ਮੇਲ ਹੋ ਸੀ ਬਹੁਤ ਸ਼ੁਕਰੀਆ ਜੀ ਬਹੁਤ ਬਹੁਤ ਅੱਛਾ ਜੀ ਥੈਂਕ ਯੂ ਬਹੁਤ ਸ਼ੁਕਰੀਆ ਥੈਂਕ ਯੂ ਸ਼ੁਕਰੀਆ ਸਾਡੇ ਅਗਲੇ ਸ਼ਾਇਰ ਹਨ ਜਨਾਬ ਰਾਣਾ ਮੁਹੰਮਦ ਅਕਰਮ ਸ਼ਾਹਿਦ ਸਾਹਿਬ ਜੋ ਪੰਜਾਬੀ ਜ਼ਬਾਨ ਲਈ ਦਿਲ ਦਰਿਆ ਸੰਸਥਾ ਦੇ ਸਕੱਤਰ ਵਜੋਂ ਕਾਰਜਸ਼ੀਲ ਹਨ ਅਤੇ ਪੰਜਾਬੀ ਪੁਸਤਕਾਂ ਦੇ ਅਨੁਵਾਦ ਅਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੀਆਂ ਪੰਜਾਬੀ ਪੁਸਤਕਾਂ ਨੂੰ ਆਮ ਪੜ੍ਹਨ ਲਈ ਲਾਇਬ੍ਰੇਰੀਆਂ ਰਾਹੀਂ ਲੋਕਾਂ ਤੱਕ ਪਹੁੰਚਾਉਣ ਲਈ ਯਤਨਸ਼ੀਲ ਰਹਿੰਦੇ ਹਨ ਉਹਨਾਂ ਵੱਲੋਂ ਪੰਜਾਬੀ ਪੁਸਤਕਾਂ ਨੂੰ ਪ੍ਰਮੋਟ ਕਰਨ ਹਿੱਤ ਸੇਵਕ ਅਵਾਰਡ ਜੋ ਸ਼ੁਰੂ ਕੀਤਾ ਗਿਆ ਹੈ ਮੈਂ ਬੇਨਤੀ ਕਰੂੰਗਾ ਜਨਾਬ ਰਾਣਾ ਮੁਹੰਮਦ ਅਕਰਮ ਸ਼ਾਹਿਦ ਸਾਹਿਬ ਨੂੰ ਕਿ ਉਹ ਆਪਣੇ ਕਲਾਮ ਨਾਲ ਸਾਥ ਪਾਉਣ ਜਨਾਬ ਰਾਣਾ ਮੁਹੰਮਦ ਅਕਰਮ ਸ਼ਾਹਿਦ ਸਾਹਿਬ ਸਰ ਮਿਊਟ ਅਨਮਿਊਟ ਕਰ ਲਓ ਸਰ ਆਪਣਾ ਮਾਈਕ ਰਾਣਾ ਅਕਰਮ ਜੀ ਦੇਖੋ ਕੀ
ਉਹਨਾਂ ਦਾ ਮਾਈਕ ਬੰਦ ਹੈ ਜੀ ਚਲੋ ਸਾਹਿਬ ਅਨਾਊਂਸ ਕਰਿਓ ਇੱਕ ਵਾਰੀ ਜਨਾਬ ਰਾਣਾ ਅਕਰਮ ਜੀ ਨੂੰ ਬੇਨਤੀ ਹੈ ਕਿ ਉਹ ਮਾਈਕ ਆਨ ਕਰ ਲੈਣ राणा मोहम्मद अकरम साहब अजायब सिंह साहब असि कोशिश कर रहे हैं इंटरनेट तो ना टेलीविजन ते ओ लिंक आ रहा है ओनु एक्सेप्ट कर लो अच्छा जी मोबाइल तो मैं तो डॉक्टर इकबाल शायद सब इकट्ठे बैठे हैं मोबाइल तो असि टीवी ते शिफ्ट कर रहे हैं ओ कनेक्ट हो रहा है ओनु जरा कनेक्ट कर दियो ताकि आसानी नाल असि ओ कर लिए कुलदीप जी कर दियो जी करता के असली मोबाइल तू चले जाइए ओदे उते टेलीविजन ते आ जाइए ठीक है सर हो गया सर मेरा हो गया जी कर थैंक यू जनाब राणा अकरम साहब अगले शहर में बुला लो एक बारी सर अनम्यूट भी कर रहे अपने आप नूं जी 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 साडे अगले जो शायरा है मोहतरमा डॉक्टर सैमा बैतूल असिस्टेंट प्रोफेसर वुमेन यूनिवर्सिटी लाहौर उन्हां दी चार पुस्तकां प्रकाशित हो चुकी हैं 40 दे करीब रिसर्च पेपर हैं जो प्रकाशित हो चुके हैं डॉक्टर सैमा बैतूल शाहमुखी अते गुरमुखी दे विच एक पुल वजों काम कर रहे हैं पिछले लंबे समय तो उन्हां वल्लों शाहमुखी ते गुरमुखी दे क्लासां लगवा के अते बहुत सारिया जो पुस्तकां हन उन्हां पुस्तकां दा अनुवाद शाहमुखी विच कीता जा रहा है डॉक्टर सैमा बैतूल जिथों तक मैं समझदा पिछले काफ़ी लंबे समय तो दूमा पंजाबा विच ही नहीं सगो तीजे पंजाब विच भी ओह पंजाबीयत दे प्रसार लई हर काम लई यतनशील होंदे हन सानू हमेशा उन्हां दा साथ ते सहयोग इस तरह लग्या जिमें असी जो सोचते हाँ उसनू प्रैक्टिकल रूप से करन दे विच उन्हां दा वड्डा योगदान हुंदा है मैं बेनती करूंगा डॉक्टर सैमा बैतूल नू कि वह अपने कलाम नाल साडे नाल सांझ पाउण डॉक्टर सैमा बैतूल असिस्टेंट प्रोफेसर वुमेन यूनिवर्सिटी लाहौर बिस्मिल्लाहिर्रहमानिर्रहीम डॉक्टर सरबजीत कौर जी प्रोफेसर डॉक्टर सलीम मजहर साहब प्रोफेसर डॉक्टर इकबाल शाहिद साहब चेयरमैन वर्ल्ड पंजाबी कॉन्फ्रेंस जनाब अजायब सिंह चट्ठा जी डॉक्टर सतीश कुमार वर्मा जी जनाब अली अहमद गुजराती साहब डॉक्टर अनवार अहमद जास मैडम समीना आसमा जी राणा मोहम्मद अकरम शाद साहब ते मेरे वीर जनाब अरविंदर ढिल्लों जी नाले साडे अज दी इस बैठक विच अज दे इस कवि दरबार नाल जुड़े सारे श्रोतियां नूं मेरा निघा अस्सलामु अलैकुम सत श्री अकाल ते नमस्ते जी सत श्री अकाल बहुत तुसी बड़े सोहणे शब्द वरते मैं मान वधाण लई तुहाडा दिल दीआं डुंगियाईआं तों शुक्रिया अदा कर ते हुण मैं अपना कलाम पेश करन जा रही हां रब दी बड़ी ए मेहर नी माए रब दी बड़ी ए मेहर नी माए वसदी चारे पहर नी माए वस चारे पहर नी माए धी निमाणी आखे फिर भी धी निमाणी आखे फिर भी कुछ पल इथे ठहर नी माए कुछ पल इथे ठहर नी माए वसे हवेली बाबुल वाली वसे हवेली बाबुल वाली हर पल मंगा खैर नी माए हर पल खैर अच्छे क्या बात याद पटारी खोला जद भी याद पटारी खोला जद भी हंजुआ दी वगे नहर नी माए हंजुआ के नहर नी माए कोल दुरेडे लोकी बैके कोल दुरेडे लोकी छाया इंटरनेट सहर नी माए छाया सहर नी माए बंदे लुकदे डरदे फिरदे बंदे लुकदे डरदे फिरदे आई कोविड लहर नी माए आई लहर नी माए
मैं डरदी दिल दिया कोड़िया कोलो मैं डरदी दिल दिया कोड़िया कोलो अंदर रख दे जहर नी माए अंदर रख दे जहर नी माए सप्पा वांगो डंग दे लोकी सप्पा वांगो डंग दे लोकी धौंदे झूठ दे कहर नी माए धौंदे झूठ दे कहर नी माए बेहिस लोकी मतलब वाले लोकी मतलब वाले भरे ने शहर निमाए भरे शहर निमाए नजम मेरी सुन चंगी लगसी नजम मेरी सुन चंगी निकी ये दी बहर निमाए क्या बात है बहुत अच्छी बहुत ज्यादा सुनी एक नजम होर पेश करन दी इजाजत चाहवांगी हां जी हां जी जी चांदा है मैं अपनी कहानी लिखा जी चांदा है मैं अपनी कहानी लिखा अपना बालपन लिखा फिर अपनी जवानी लिखा बालपन लिखा फिर अपनी जवानी लिखा खेड़दिया खेड़दिया जिथों डिग्या कर दी सी अपने बाबू हवेली ओही दलीज पुरानी लिखा अपने बाबू दी हवेली दी ओही दलीज पुरानी लिखा कल मुकली दरिया दे कंडे बहके कल मुकली दरिया दे कंडे ते बहके नचदिया हसदिया मौजां दी रवानी लिखा नचदिया हसदिया मौजां दी रवानी लिखा गल करां जे अपनी हयाती दे समर दी गल करां जे अपनी हयाती दे समर दी सब तुम्हारे ना अपनी सोनी धी राणी दा लिखा सब ते अपनी सोनी धी राणी दा लिखा क्या बात है खुशबुआ दी जे कोई गल करे मेरे नाल खुशबुआ दी जे कोई गल करे मेरे नाल फूल कलियां ने मैं ता रात दी राणी लिखा फूल कलियां मैं ता रात राणी लिखा ढिड दी अग बुझावण लई ढिड दी अग बुझावण लई जेड़े लोकी पै जुल्म जरदे ने ढिड दी अग बुझावण लई जेड़े लोकी पै जुल्म जरदे ने ओना दी कथा ओना दी जुबानी लिखा बहुत खूब साहिबा जी बहुत खूब बहुत अच्छे क्या बात है बहुत बढ़िया पूछे जिदों कोई भेड़ा होया व्यापार कि दे नाल भेड़ा होया व्यापार कि दे नाल मैं उस वेले धरती पंजाब दी जुबान निमाणी लिखा वाह वाह पंजाब जुबान निमाणी लिखा ऐस हाथ ताई नवेकलता होवे मेरे बयानन ढंग विच ऐस हाथ ताई नवेकलता होवे मेरे बयानन ढंग विच मैं हमेश दूध दा दूध ते पानी दा पानी लिखा पानी लिखा वाह वाह बहुत खूब बहुत अच्छे साहिमा जी बहुत बहुत वधिया बहुत वधिया कमाल करता साहिमा बहुत अच्छे बहुत जज्बे नूं सलाम है सहमा जी बहुत शुक्रिया थोड़े जज्बे नूं सलाम है सहमा जी बहुत बहुत धन्यवाद जे अनवर राणा साहब साडे नाल जुड़ चुके हैं तो मैं उन्हां नूं गुजारिश करूंगा राणा अकरम जी कुलदीप जी मैं अगे चलना फिर माइक नहीं अपना खोल रहे जुड़े तो हुए ने अपने नाल मैं इन्हां नूं कहा भी है कि अनम्यूट करन उन्हां नूं अनम्यूट दसो ना कि फलानी थां ते इत्थों टच करो ते अनम्यूट हो जाएगा हाँ जी अनवर अहमद जी तुसीं साडी आवाज सुन पा रहे हो जी जी बिलकुल मैनूं भाई जान तुहाडी आवाज आ रही है जी बोलो सर मैं बोला जी अनवर अहमद हाँ जी टिल्लो साहब चलो मैं अगे चलता फिर साडी अज दी इस कवि दरबार दे विच विशेष मेहमान वजों
डॉक्टर मोहम्मद इकबाल शाहिद साहब, डीन लाहौर गवर्नमेंट कॉलेज लाहौर यूनिवर्सिटी, जो एक लेखक चिंतक बुद्धिजीवी होने के नाल नाल एक वड्डे शायर भी ने। जे डॉक्टर शाहिद होना बारे कहना होवे तो मैं समझदा हुन्ना कि ये वो शख्स ने जिन्होंने कुल आलम दे विच जिथे भी पंजाबी है, जिथे भी पंजाबी दी गल होई है, यह उस जगह दे उत्ते हमेशा बुलंद आवाज दे विच पंजाबीयत दी गल करदे रहे हन। मैं निजी तौर पर जे कहना होवे जदों 2016 दे विच पहली बार असीं इंटरनेशनल जर्नल पंजाबी लैंग्वेज लिटरेचर छापन का यतन किया सी, तां मैनूं बहुत ज़्यादा जो उस दे वास्ते सहयोग सी जदों चट्ठा साहब ने इन्हां नाल संपर्क किया तो उस दे विच जो शाहमुखी का पोर्शन सी उस दे लई शाहिद साहब का जो सहयोग सी उस बिना यह काम असंभव सी। उन्हां बारे बहुत कुछ कहा जा सकता है पर मैं उन्हां नूं बेनती करूंगा कि पहला वह साढ़े नाल अपना कलाम साझा करनगे, उस तो बाद विचारां दी सांझ पाउणगे। डॉक्टर इकबाल शाहिद उन्हां बारे जे कहना होवे तां मैनूं हमेशा लगदा हुंदा है मैनूं जिहड़ी धुन लग जांदी है फिर ना उस तो हटदा मैं, राहां दे विच राहां दे रातां दे विच सफर है मैनूं, दिन विच तुरिया कढ़दा मैं, कदे ना रुके कंडे कढे, कदे ना जसम जखम सीते मैं, कदे ना पिछे मुड़के तकिया, कूच जदों भी कीता मैं, कूच जदों भी कीता मैं। अजिही तबीयत दे मालक ने डॉक्टर शाहिद इकबाल साहब, उन्हां नूं बहुत आदब सत्कार नाल बेनती करूंगा कि वह साडे नाल शब्दां दी सांझ पाउण, अपना कलाम पेश करन। डॉक्टर शाहिद इकबाल साहब डॉक्टर मोहम्मद इकबाल शाहिद, डीन गवर्नमेंट कॉलेज यूनिवर्सिटी लाहौर। बहुत शुक्रिया अरविंदर ढिल्लों साहब, जेडे तुसी शब्द कहे ने मोहब्बत दा इजहार है मेरे नाल ते सारे पाकिस्तान दे नाल। ते एक शायर कहिंदा है कि जेकर जे इखलास दी दौलत मंगदा है वल कहे गल तू ना डरदे, तो ये तुहाडी मोहब्बत है इखलास है जिहड़ा सानू शायर बना दिंदा। असी वैसे तो शायर नहीं, तो ये पंजाबी साहित अकैडमी दी मेहरबानी और मोहब्बत है कि जिहड़ा चढ़दे और लैंदे पंजाब दे सांझ नूं बरकरार रखिया होया, बल्कि पूरी दुनिया दे विच पंजाबी पंजाबीयत ते पंजाबी शायरी जिहड़ी वलियां दी ते अवतारां दी शायरी है उसनों जिंदा रखिया है। मेरे वालों ते साढ़े सारे दोस्तों के वालों, पंजाब यूनिवर्सिटी के दोस्तों के वालों ते जीसी यूनिवर्सिटी लाहौर के वालों तुहानू बहुत बहुत मुबारक। इस महफल की प्रधान डॉक्टर सरबजीत कौर हमेशा मुहब्बत के नाल प्रोग्राम सजादियां ने, तो उन्होंने भी बहुत शुक्रिया। मैं ज़्यादा गल नहीं कराँगा क्योंकि डॉक्टर साहब मौजूद ने, डॉक्टर सलीम अजहर साहब ये तुहाडे नाल शब्द सांझे करनगे। मैं तो सिर्फ अपन दो नज़मां तुहाडे नाल सांझियां करना चाहना। तो पहली नज़म मैं पहले उहदे कुछ चंद शेर सुनाए सन एक प्रोग्राम विच बोल पंजाबी, ये पंजाबी इंटरनेशनल दिहाड़ दे मुनासबत दे नाल लिखी गई सी, तो वह मैं पेश करदा पहले। बोल पंजाबी, बोल पंजाबी, दिल दा बुआ खोल पंजाबी। बोल पंजाबी, बोल पंजाबी, दिल दा बुआ खोल पंजाबी। खुशबुआ नल रूहां महकन, खुशबुआ नल रूहां महकन, प्यार दे मिठड़े बोल पंजाबी। प्यार दे मिठड़े बोल पंजाबी, मां बोली भी मां होंदी है, मां बोली भी मां होंदी है, बैसां विच ना रोल पंजाबी। मां बोली भी मां होंदी है,
ਬੈਸਾ ਵਿਚਨਾ ਰੋਲ ਪੰਜਾਬੀ ਮਾਵਾਂ ਵਰਗੀਆਂ ਬੋਲੀਆਂ ਸਭੇ ਮਾਵਾਂ ਵਰਗੀਆਂ ਬੋਲੀਆਂ ਸਭੇ ਸਭ ਦੇ ਮਿੱਠੜੇ ਬੋਲ ਪੰਜਾਬੀ ਉਰਦੂ ਪਾਕਿਸਤਾਨ ਦੀ ਬੋਲੀ ਉਰਦੂ ਪਾਕਿਸਤਾਨ ਦੀ ਬੋਲੀ ਕੰਨਾਂ ਵਿੱਚ ਰਸ ਗੋਲ ਪੰਜਾਬੀ ਕੰਨਾਂ ਵਿੱਚ ਰਸ ਗੋਲ ਪੰਜਾਬੀ ਫਾਰਸੀ ਅਰਬੀ ਅੰਗਰੇਜ਼ੀ ਨਾਲ ਫਾਰਸੀ ਅਰਬੀ ਅੰਗਰੇਜ਼ੀ ਨਾਲ ਮਾਂ ਦੀ ਬੋਲੀ ਬੋਲ ਪੰਜਾਬੀ ਬੋਲ ਪੰਜਾਬੀ ਫਾਰਸੀ ਅਰਬੀ ਅੰਗਰੇਜ਼ੀ ਨਾਲ ਮਾਂ ਦੀ ਬੋਲੀ ਬੋਲ ਪੰਜਾਬੀ ਜਿਹੜਾ ਮਾਂ ਦਾ ਮਾਣ ਵਧਾਵੇ ਜਿਹੜਾ ਮਾਂ ਦਾ ਮਾਣ ਵਧਾਵੇ ਸੋਨੇ ਦੇ ਸੰਗ ਤੋਲ ਪੰਜਾਬੀ ਤੋਲ ਪੰਜਾਬੀ ਜਿਹੜਾ ਮਾਂ ਦਾ ਮਾਣ ਵਧਾਵੇ ਸੋਨੇ ਦੇ ਸੰਗ ਤੋਲ ਪੰਜਾਬੀ ਇਹ ਜਿਹੜਾ ਮੈਂ ਆਖਰੀ ਸ਼ੇਰ ਪੇਸ਼ ਕਰਨ ਲੱਗਾ ਇਹ ਉਰਦੂ ਦੇ ਆਪਣਾ ਸਰਾਇਕੀ ਦੇ ਵਿੱਚ ਵੀ ਮੈਂ ਇਹਨੂੰ ਨਜ਼ਮ ਕਰ ਲਿਆ ਤੇ ਪੰਜਾਬੀ ਦੇ ਵਿੱਚ ਵੀ ਪਹਿਲੇ ਮੈਂ ਸਰਾਇਕੀ ਦਾ ਵਰਜਨ ਪੇਸ਼ ਕਰਦਾ ਉਹਕੋ ਆਖੋ ਚੁੱਪ ਨਾ ਥੀਵੇ ਆਖੋ ਚੁੱਪ ਨਾ ਥੀਵੇ ਸ਼ਾਹਿਦ ਉਹਦੇ ਕੋਲ ਪੰਜਾਬੀ ਸ਼ਾਹਿਦ ਉਹਦੇ ਸ਼ਾਹਿਦ ਔਰ ਇਹਦਾ ਅਗਰ ਕਹਿ ਉਹਨੂੰ ਆਖੋ ਚੁੱਪ ਨਾ ਹੋਵੇ ਸ਼ਾਹਿਦ ਉਸਦੇ ਕੋਲ ਪੰਜਾਬੀ ਬੋਲ ਪੰਜਾਬੀ ਬੋਲ ਪੰਜਾਬੀ ਬੋਲ ਪੰਜਾਬੀ ਬੋਲ ਪੰਜਾਬੀ ਬਹੁਤ ਅੱਛਾ ਬਾਤ ਹੈ ਤੇ ਪਿਛਲੇ ਦਿਨਾਂ ਚ ਸ਼ਾਹ ਹੁਸੈਨ ਜਿਹੜੇ ਲਾਹੌਰ ਦੇ ਇੱਕ ਬਹੁਤ ਬੜੇ ਬਲੀ ਨੇ ਉਹਨਾਂ ਦੇ ਵਾਸਤੇ ਮੈਂ ਇੱਕ ਨਜ਼ਮ ਕਹੀ ਹੈ ਤੇ ਉਹ ਨਜ਼ਮ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਮੈਂ ਇਕਬਾਲ ਅਕਲ ਦਾ ਮੁੱਠਾ ਨਾਲ ਰਿਵਾਜ ਰਵਾਇਤ ਉੱਠਾ ਸ਼ਾਹ ਹੁਸੈਨ ਨੇ ਕੋਲ ਬੁਲਾ ਕੇ ਮੇਰੀ ਮਨ ਦੀ ਕੇਰੀ ਅੰਦਰ ਐਸਾ ਲਾਇਆ ਧੂੰ ਮੈਂ ਨਾ ਹੀ ਸਭ ਤੂੰ ਮੈਂ ਨਾ ਹੀ ਸਭ ਤੂੰ ਗਲੀਆਂ ਅੰਦਰ ਫਿਰਾਂ ਨਿਮਾਣਾ ਗਲੀਆਂ ਅੰਦਰ ਫਿਰਾਂ ਨਿਮਾਣਾ ਕੈਸੀ ਕੰਘੀ ਕੈਸਾ ਬਾਣਾ ਦਰਦ ਇਹ ਮੇਰਾ ਤਾਣਾ ਬਾਣਾ ਮਾਧੂ ਲਾਲ ਦਿਲ ਵਿੱਚ ਵਸਿਆ ਮੇਰੀ ਰੂਹ ਰੂਹ ਮੇਰੀ ਮੇਰੇ ਵਿੱਚ ਲੂੰ ਨੂੰ ਮੈਂ ਨਾ ਹੀ ਸਭ ਤੋਂ ਮੈਂ ਨਾ ਹੀ ਸਭ ਤੋਂ ਸੋਹਣੇ ਜਦ ਵੀ ਮੇਲੇ ਲਾਵਨ ਸੋਹਣੇ ਜਦ ਵੀ ਮੇਲੇ ਲਾਵਨ ਰੋਗੀ ਜੋਗੀ ਨੂੰ ਲੈ ਆਵਨ ਵਿੱਚ ਬਾਜ਼ਾਰ ਧਮਾਲਾਂ ਪਾਵਨ ਦਰਦ ਰਚੇ ਰੂੰ ਰੂੰ ਮੈਂ ਨਾ ਹੀ ਸਭ ਤੋਂ ਮੈਂ ਨਾ ਹੀ ਸਭ ਤੋਂ ਮਾਧੂ ਬਸ ਇੱਕ ਰੂਪ ਵਿਖਾਇਆ ਮਾਧੂ ਬਸ ਇੱਕ ਰੂਪ ਵਿਖਾਇਆ ਸੌ ਅਤਾਰ ਸਨਾਈ ਆਇਆ ਰੂਮੀ ਇੱਕ ਇੱਕ ਸਬਕ ਪੜ੍ਹਾਇਆ ਜਦ ਸ਼ਮਸ ਨੇ ਫੇਰਾ ਪਾਇਆ ਮੰਜਲੀ ਹਿਜਰ ਦਾ ਗੀਤ ਸੁਣਾਇਆ ਮੈਂ ਨਾ ਹੀ ਸਭ ਤੋਂ ਮੈਂ ਨਾ ਹੀ ਸਭ ਤੋਂ ਮੈਂ ਨਾ ਹੀ ਸਭ ਤੋਂ ਬਹੁਤ ਮਿਹਰਬਾਨੀ ਮੈਂ ਸ਼ੁਕਰੀਆ ਅਦਾ ਕਰਦਾ ਦੁਬਾਰਾ ਪੰਜਾਬੀ ਸਾਹਿਤ ਦਾ ਜਿਹਨੇ ਸਾਨੂੰ ਮੌਕਾ ਦਿੱਤਾ ਕਿ ਆਪਣੇ ਅਸੀਂ ਵਿਚਾਰ ਤੇ ਆਪਣੀ ਨਜ਼ਮਾਂ ਸਾਂਝੀਆਂ ਕਰ ਸਕੀਏ ਬਹੁਤ ਮਿਹਰਬਾਨੀ ਪਾਕਿਸਤਾਨ ਤੋਂ ਬਾਕੀ ਦੋਸਤ ਅਨਵਰ ਅਹਿਮਦ ਸਾਹਿਬ ਸਾਇਮਾ ਬਤੂਲ ਮਾਸ਼ਾਲਾ ਸ਼ਾਇਰ ਨੇ ਪੰਜਾਬੀ ਦਾ ਮਾਣ ਨੇ ਸਾਰੇ ਦੋਸਤ ਵੀ ਜਿਹਨਾਂ ਦਾ ਮੈਂ ਨਾਮ ਨਹੀਂ ਲੈ ਰਿਹਾ ਤੇ ਇਹ ਸੱਚੀ ਗੱਲ ਇੱਕ ਅਜਿਹੀ ਸਾਂਝ ਹੈ ਇਹ ਦਿਲਾਂ ਦੀ ਸਾਂਝ ਹੈ ਇਹਦੇ ਵਿੱਚ ਸਰਹੱਦਾਂ ਤੇ ਹੱਦਾਂ ਮੁਕਰਰ ਨਹੀਂ ਹੈ ਔਰ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਉਹ ਰੂਮੀ ਦਾ ਇੱਕ ਮਿਸਰਾ ਹੈ ਕਿ ਵਿਆਹ ਕਦਰੇ ਯਕ ਦੀਗਰ ਬੇਸ਼ਨ ਆਸੀਨ ਕਿਆ ਉਹ ਇੱਕ ਦੂਸਰੇ ਦੀ ਕਦਰ ਨੂੰ ਇੱਕ ਦੂਸਰੇ ਦੀ ਇੱਜ਼ਤ ਨੂੰ ਔਰ ਇੱਕ ਦੂਸਰੇ ਦੀ ਮੁਹੱਬਤ ਨੂੰ ਮਹਿਸੂਸ ਕਰੀਏ ਬਹੁਤ ਮਿਹਰਬਾਨੀ ਬਹੁਤ ਅੱਛਾ ਬਹੁਤ ਬਹੁਤ ਧੰਨਵਾਦ ਡਾਕਟਰ ਇਕਬਾਲ ਸਾਹਿਬ ਇਹ ਦੋ ਲਾਈਨਾਂ ਤੁਹਾਡੇ ਵਾਸਤੇ ਨੇ ਜਹਾਂ ਵੀ ਜਾਏਂਗੇ ਰੋਸ਼ਨੀ ਬਿਖੇਰੇਂਗੇ ਚਿਰਾਗੋਂ ਕਾ ਕੋਈ ਆਪਣਾ ਮਕਾਮ ਨਹੀਂ ਹੋਤਾ ਬਹੁਤ ਬਹੁਤ ਧੰਨਵਾਦ ਸਰ ਜੀ ਬਹੁਤ ਮਿਹਰਬਾਨੀ ਸਰ ਬਹੁਤ ਸਾਡੇ ਅੱਜ ਦੇ ਇਸ ਕਵੀ ਦਰਬਾਰ ਦੇ ਜੋ ਮੁੱਖ ਮਹਿਮਾਨ ਹਨ ਡਾਕਟਰ ਮੁਹੰਮਦ ਸਲੀਮ ਅਜ਼ਹਰ ਸਾਹਿਬ ਪ੍ਰੋ ਵਾਈਸ ਚਾਂਸਲਰ ਪੰਜਾਬ ਯੂਨੀਵਰਸਿਟੀ ਲਾਹੌਰ
ਉਹਨਾਂ ਬਾਰੇ ਬਹੁਤ ਕਾਫੀ ਕੁਝ ਡਾਕਟਰ ਸਰਬਜੀਤ ਕੌਰ ਸੋਹਲ ਹੋਰਾਂ ਨੇ ਦੱਸਿਆ ਹੈ। ਕਿਸੇ ਵਿਅਕਤੀ ਦੇ ਵਿੱਚ ਅਹੁਦੇ ਤੋਂ ਵੱਡੀ ਉਸਦੀ ਸ਼ਖਸੀਅਤ ਹੁੰਦੀ ਹੈ, ਉਸਦੀ ਉਹ ਮੀਲ ਪੱਥਰ ਹੁੰਦੇ ਹਨ ਜੋ ਉਹ ਸਥਾਪਿਤ ਕਰਦਾ ਹੈ। ਡਾਕਟਰ ਮਾਜ਼ਰ ਸਾਹਿਬ ਦੀ ਇੱਕ ਮੀਲ ਪੱਥਰ ਸਥਾਪਿਤ ਕੀਤਾ ਹੈ ਪੰਜਾਬ ਯੂਨੀਵਰਸਿਟੀ ਲਾਹੌਰ ਦੇ 110 ਸਾਲਾਂ ਦੇ ਇਤਿਹਾਸ ਦੇ ਵਿੱਚ। ਉਹਨਾਂ ਵੱਲੋਂ ਪਰਸ਼ੀਅਨ ਦੇ ਵਿੱਚ ਇੱਕ ਰਿਕਾਰਡ ਬਣਾਇਆ ਗਿਆ ਸੀ ਨੰਬਰਾਂ ਦਾ, 110 ਸਾਲਾਂ ਦੇ ਵਿੱਚ ਉਹ ਰਿਕਾਰਡ ਕਾਇਮ ਹੈ। ਤੇ ਇਹੋ ਜਿਹੇ ਜੋ ਸ਼ਖਸ ਹੁੰਦੇ ਨੇ ਉਹ ਵਕਤ ਤੇ ਸਮੇਂ ਦੇ ਉੱਤੇ ਇੱਕ ਅਜਿਹੀ ਲੀਕ ਹੁੰਦੇ ਨੇ ਜੋ ਹਰ ਵਕਤ ਕੁਝ ਨਵਾਂ ਕਰਨ, ਨਵੇਂ ਦਿਸ਼ਾ ਦੇ ਨਾਪਣ, ਨਵੀਂ ਸੋਚ ਨਾਲ ਕੰਮ ਕਰਦੇ ਨੇ। ਡਾਕਟਰ ਸਲੀਮ ਅਜ਼ਹਰ ਸਾਹਿਬ ਨੇ 2018 ਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਦਾ 550 ਸਾਲਾ ਉਤਸਵ ਮਨਾਇਆ ਜਾ ਰਿਹਾ ਸੀ, ਉਹਨਾਂ ਦੀ ਯਤਨਾਂ ਸਦਕਾ ਗੁਰੂ ਨਾਨਕ ਚੇਅਰ ਸਥਾਪਿਤ ਹੋਈ ਸੀ ਲਾਹੌਰ ਦੇ ਵਿੱਚ। ਅਤੇ ਪੰਜਾਬੀਅਤ ਲਈ ਉਹਨਾਂ ਵੱਲੋਂ ਬਹੁਤ ਸਾਰੇ ਅਨੁਵਾਦਾਂ ਲਈ ਜੋ ਯਤਨ ਕੀਤੇ ਜਾ ਰਹੇ ਨੇ, ਖਾਸ ਕਰ ਅਖਲਾਕ ਵਿਸ਼ੇ ਲਈ ਪਿਛਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਜੋ ਅਨੁਵਾਦ ਤੇ ਉਸਨੂੰ ਵਿਸ਼ੇ ਵਜੋਂ ਲਾਗੂ ਕਰਨ ਦਾ ਕੰਮ ਕੀਤਾ ਗਿਆ ਹੈ। ਅਜਿਹੇ ਕੰਮਾਂ ਉਹ ਸ਼ਖਸ ਹੀ ਕਰ ਸਕਦਾ ਹੈ ਜਿਸ ਦੀ ਸੋਚ ਵਿੱਚ ਪੰਜਾਬੀਅਤ ਦਾ ਚਿਰਾਗ ਜਲਦਾ ਹੋਵੇ। ਉਹਨਾਂ ਬਾਰੇ ਬਹੁਤ ਕੁਛ ਕਿਹਾ ਜਾ ਸਕਦਾ, ਪਰ ਮੈਂ ਉਹਨਾਂ ਨੂੰ ਬੁਲਾਉਣ ਤੋਂ ਪਹਿਲਾਂ ਕਹਿਣਾ ਚਾਹਾਂਗਾ, ਸੁਹਾਨੀ ਰਾਤ ਹੈ ਪਹਿਲੂ ਮੇ ਬਣਕਰ ਕਹਿ ਕਸ਼ਾ ਰਹੀਏ, ਫਕਤ ਇਤਨੀ ਗੁਜ਼ਾਰਿਸ਼ ਹੈ ਆਪ ਹਮਾਰੇ ਦਰਮਿਆਨ ਰਹੀਏ। ਜਨਾਬ ਡਾਕਟਰ ਸਲੀਮ ਅਜ਼ਹਰ ਸਾਹਿਬ ਮੁਹਤਰਮ, ਪਿਆਰੇ ਦੋਸਤ ਅਜਾਇਬ ਸਿੰਘ ਚੱਠਾ ਸਾਹਿਬ, ਚੇਅਰਮੈਨ ਵਰਲਡ ਪੰਜਾਬੀ ਕਾਨਫਰੰਸ, ਮੁਹਤਰਮ ਅਰਵਿੰਦਰ ਢਿੱਲੋ ਸਾਹਿਬ ਇਸ ਮਹਿਫਿਲ ਦੇ ਪ੍ਰਧਾਨ, ਤੇ ਮੁਹਤਰਮਾ ਡਾਕਟਰ ਸਰਬਜੀਤ ਕੌਰ ਜਿਹੜੀ ਚੇਅਰ ਕਰ ਰਹੇ ਨੇ ਇਸ ਕਵੀ ਦਰਬਾਰ ਨੂੰ, ਸਾਡੀ ਭੈਣ ਜਿਹੜਾ ਇਹ ਕਵੀ ਦਰਬਾਰ ਪੰਜਾਬ ਸਾਹਿਤ ਅਕੈਡਮੀ ਵੱਲੋਂ ਮੁਨਕਿਦ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲੇ ਮੈਂ ਤੁਸੀਂ ਸਾਰੇ ਦੋਸਤਾਂ ਦਾ ਔਰ ਨਾਲ ਜੋ ਸ਼ਰੀਕੇਕਾਰ ਨੇ ਤੁਹਾਡੇ ਇਸ ਕੰਮ ਵਿੱਚ, ਇਸ ਆਲਾ ਪਾਏ ਦੇ ਕਲਚਰਲ ਕੰਮ ਵਿੱਚ, ਉਹਨਾਂ ਦਾ ਮਮਨੂਨ ਤੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਮੈਨੂੰ ਮੌਕਾ ਦਿੱਤਾ ਕਿ ਮੈਂ ਸ਼ਾਇਰ ਨਾ ਹੋਣ ਦੇ ਬਾਵਜੂਦ ਇਸ ਮਹਿਫਿਲ ਵਿੱਚ ਹਿੱਸਾ ਲਵਾਂ ਤੇ ਆਪਣੀ ਗੁਜ਼ਾਰਿਸ਼ਾਤ ਔਰ ਅਰਾਇਜ਼ ਵੀ ਤੁਹਾਡੀ ਖਿਦਮਤ ਵਿੱਚ ਪੇਸ਼ ਕਰਾਂ। ਅਜਾਇਬ ਸਿੰਘ ਚੱਟਾ ਸਾਹਿਬ ਨਾਲ ਜਦੋਂ ਪਹਿਲੀ ਮੁਲਾਕਾਤ ਹੋਈ, ਉਹਦੇ ਬਾਅਦ ਹਰ ਗੁਜ਼ਰਦੇ ਲੰਮੇ ਨਾਲ ਸਾਡੇ ਦਿਲ ਔਰ ਰੂਹਾਂ ਵਿੱਚ, ਇਕਬਾਲ ਸ਼ਾਹਿਦ ਸਾਹਿਬ ਹੋਣ, ਮੈਂ ਹੋਵਾਂ ਜਾਂ ਸਾਡੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਪ੍ਰੋਫੈਸਰ ਡਾਕਟਰ ਨਿਆਜ਼ ਅਹਿਮਦ ਅਖਤਰ ਹੋਣ ਜਾਂ ਗੌਰਮਿੰਟ ਕਾਲਜ ਯੂਨੀਵਰਸਿਟੀ ਲਾਹੌਰ ਦੇ ਪਿਛਲੇ ਵਾਈਸ ਚਾਂਸਲਰ ਡਾਕਟਰ ਹਸਨ ਅਮੀਰ ਸ਼ਾਹ ਹੋਣ ਜਾਂ ਮੌਜੂਦਾ ਵਾਈਸ ਚਾਂਸਲਰ ਡਾਕਟਰ ਅਸਗਰ ਜ਼ੈਦੀ ਸਾਹਿਬ ਹੋਣ ਜਾਂ ਲਾਹੌਰ ਕਾਲਜ ਫਾਰ ਵੁਮੈਨ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਮੁਹਤਰਮਾ ਡਾਕਟਰ ਬੁਸ਼ਰਾ ਮਿਰਜ਼ਾ ਸਾਹਿਬ ਹੋਣ, ਲਾਹੌਰ ਦੇ ਕੁਰਬ ਜਵਾਰ ਔਰ ਸਾਰੇ ਪਾਕਿਸਤਾਨ ਵਿੱਚ ਖੁਲਾਸਾ, ਜਿੱਥੇ ਜਿੱਥੇ ਪੰਜਾਬੀ ਜ਼ਬਾਨ ਹੈ, ਸਰਾਇਕੀ ਜ਼ਬਾਨ ਹੈ, ਇਹਦੇ ਨਾਲ ਤਾਲੁਕ ਰੱਖਣ ਵਾਲੇ, ਇਹਨੂੰ ਬੋਲਣ ਵਾਲੇ ਮੌਜੂਦ ਨੇ, ਉਹਨਾਂ ਦੇ ਦਿਲਾਂ ਵਿੱਚ ਅਜਾਇਬ ਸਿੰਘ ਚੱਠਾ ਦਾ ਘਰ ਹੈ ਔਰ ਇਹ ਉਸ ਘਰ ਦੇ ਕਿਰਾਇਆਦਾਰ ਨਹੀਂ ਹੈ, ਉਸ ਘਰ ਦੇ ਮਕੀਨ ਨੇ। ਇਹ ਆਉਂਦੇ ਨੇ ਤਾਂ ਉਹਦੀ ਰੌਣਕ ਵੱਧ ਜਾਂਦੀ ਹੈ, ਇੱਥੇ ਚਲੇ ਜਾਂਦੇ ਨੇ ਤਾਂ ਉਹ ਵੀਰਾਨ ਹੋ ਜਾਂਦਾ। ਇਹ ਕਰੋਨਾ ਦੀ ਬਦਬਖਤੀ ਆ ਗਈ ਤਾਂ ਅਸੀਂ ਉਹਨਾਂ ਦੀ ਕਰੀਬ ਤੋਂ ਫੇਸ ਟੂ ਫੇਸ ਮੁਲਾਕਾਤ ਤੋਂ ਮਹਿਰੂਮ ਹਾਂ, ਲੇਕਿਨ ਉਹਨਾਂ ਦੀਆਂ ਗੱਲਾਂ ਸੁਣਦੇ ਹਾਂ। ਮੈਂ ਤਾਂ ਬਾਜ਼ੋਕਾਤ ਇਹ ਸੋਚਦਾ ਵਾਂ ਕਿ ਉਹਨਾਂ ਉਹ ਜੋ ਵੀ ਬੋਲਣ ਉਹ ਸਾਰਾ ਲਿਖਣ ਤੇ ਛੱਪਣ ਦੇ ਲਈ ਮੁਨਾਸਿਬ ਹੈ, ਇਸ ਕਾਬਿਲ ਹੈ ਕਿ ਉਹ ਲਿਖਿਆ ਜਾਏ ਔਰ ਛਾਪਿਆ ਜਾਏ, ਕਿਉਂਕਿ ਮੈਂ ਐਸੇ ਪੰਜਾਬੀ ਲਫ਼ਜ਼ ਜਿਹੜੇ ਹੁਣ ਮਤਰੂਕ ਹੁੰਦੇ ਜਾ ਰਹੇ ਨੇ, ਖਤਮ ਹੁੰਦੇ ਜਾ ਰਹੇ ਨੇ, ਜ਼ਬਾਨਾਂ ਤੇ ਨਹੀਂ ਨੇ, ਲੋਕ ਆਮ ਲੋਕਾਂ ਨੂੰ ਉਹਨਾਂ ਦੇ ਮਨ ਹੀ ਨਹੀਂ ਆਉਂਦੇ, ਉਹਨਾਂ ਦਾ ਉਹ ਜਿਹੜੀ ਤਾਸੀਰ ਹੈ ਉਹਦਾ ਪਤਾ ਨਹੀਂ ਹੈ। ਉਹ ਮੈਂ ਚੱਠਾ ਸਾਹਿਬ ਕੋਲ ਸੁਣੇ, ਮਤਲਬ ਮੁੱਦਤ ਦੇ ਬਾਅਦ ਮੈਂ ਉਹਨਾਂ ਕੋਲ ਕਈ ਦਫ਼ਾ ਸੁਣਿਆ ਕਿ ਬਾਲਾਂ ਲਈ ਉਹਨਾਂ ਨੇ
ਬਾਲਾਂ ਦੀ ਕਿਰਦਾਰ ਸਾਜ਼ੀ ਔਰ ਅਖਲਾਕ ਬਿਹਤਰ ਬਣਾਉਣ ਲਈ ਕਿਤਾਬ ਲਿਖੀ ਹੈ। ਇਹ ਬਾਲਾਂ ਦਾ ਲਫ਼ਜ਼ ਮੈਂ ਮੁੱਦਤ ਬਾਅਦ ਸੁਣਿਆ ਹੈ, ਅਸੀਂ ਬਚਪਨ ਵਿੱਚ ਸਾਨੂੰ ਮਾਵਾਂ ਭੈਣਾਂ ਕਹਿੰਦੀਆਂ ਸਨ, ਲੇਕਿਨ ਫਿਰ ਸ਼ਹਿਰਾਂ 'ਚ ਆ ਕੇ ਇਹ ਲਫ਼ਜ਼ ਸਾਡੇ ਕੰਨਾਂ ਲਈ ਨਾ ਆਸ਼ਨਾ ਹੋ ਗਏ। ਲੇਕਿਨ ਇਹਦੀ ਮੌਸੀਕੀ ਔਰ ਇਹਦੀ ਤਾਸੀਰ ਹੈ ਜਿਹੜੀ, ਉਹ ਸਾਨੂੰ ਫਿਰ ਇੱਕ ਦਫ਼ਾ ਚੱਠਾ ਸਾਹਿਬ ਦੇ ਤਰਫੋਂ ਨਸੀਬ ਹੋਈ। ਤੁਸੀਂ ਬਹੁਤ ਹੀ ਅੱਛਾ ਕੰਮ ਕਰ ਰਹੇ ਹੋ ਪਰਦੇਸ ਵਿੱਚ, ਆਪਣੀ ਜ਼ਬਾਨ, ਉਹਦੇ ਅਦਬ, ਉਹਦੇ ਸ਼ੇਰ, ਉਹਦੀ ਨਸਰ, ਇਹਦਾ ਦੀਵਾ ਬਾਲਿਆ ਹੋਇਆ, ਇਹਦੀ ਸ਼ਮਾ ਰੋਸ਼ਨ ਕੀਤੀ ਹੋਈ ਹੈ। ਇਹਦੀ ਰੋਸ਼ਨਾਈ ਇਸ ਸ਼ਮਾ ਦੀ ਚੀਨ ਮਾਚੀਨ ਤੋਂ ਲੈ ਕੇ ਯੂਰਪ, ਅਮਰੀਕਾ, ਪਾਕਿਸਤਾਨ, ਭਾਰਤ, ਸੈਂਟਰਲ ਏਸ਼ੀਆ, ਹਰ ਉਸ ਥਾਂ 'ਤੇ ਜਿੱਥੇ ਪੰਜਾਬੀ ਬੋਲਣ ਵਾਲੇ ਮੌਜੂਦ ਨੇ, ਤੁਸੀਂ ਇਹਦੀ ਰੋਸ਼ਨੀ ਪਹੁੰਚਾ ਰਹੇ। ਇਹਦੇ ਲਈ ਤੁਹਾਡੀ ਜਿੰਨੀ ਤਾਰੀਫ ਕੀਤੀ ਜਾਏ ਕੰਮ ਹੈ। ਸਾਡੇ ਕੋਲ ਤਾਂ ਸੱਚੀ ਗੱਲ ਇਹ ਲਫ਼ਜ਼ ਹੀ ਨਹੀਂ ਹੈ ਕਿ ਅਸੀਂ ਤੁਹਾਡੀ ਤਾਰੀਫ ਦਾ ਇਸ ਆਲਾ ਪਾਏ ਦੇ ਕੰਮ ਦੀ ਵਜ੍ਹਾ ਤੋਂ ਜ਼ਿਕਰ ਕਰ ਸਕੀਏ। ਇਸ ਬਿਨਾ ਤੇ ਬਸ ਸਾਡੇ ਅਹਿਸਾਸਾਤ ਔਰ ਜਜ਼ਬਾਤ ਹੀ ਕਬੂਲ ਕਰ ਲਓ ਤੇ ਬਾਕੀ ਸਾਡੀ ਮਾਜ਼ੂਰੀ ਇਹ ਸਮਝੋ ਕਿ ਅਸੀਂ ਚੂੰਕਿ ਕੰਮ ਤੁਸੀਂ ਵੱਡਾ ਕਰ ਰਹੇ ਹੋ, ਲਫ਼ਜ਼ ਉਸ ਵੱਡੇ ਕੰਮ ਦਾ ਮੁਕਾਬਲੇ 'ਚ ਬਹੁਤ ਛੋਟੇ ਹੁੰਦੇ ਨੇ, ਉਹ ਬਿਆਨ ਹੀ ਨਹੀਂ ਹੋ ਸਕਦਾ। ਬੜੀ ਖੂਬਸੂਰਤ ਸ਼ਾਇਰੀ ਪੰਜਾਬੀ ਦੀ ਸੁਣਨ ਨੂੰ ਨਸੀਬ ਹੋਈ ਹੈ। ਮੈਂ ਤੇ ਡਾਕਟਰ ਇਕਬਾਲ ਸ਼ਾਹ ਸਾਹਿਬ ਇਕੱਠੇ ਇੱਕ ਮੀਟਿੰਗ 'ਚ ਆਏ ਸੀ, ਲੇਕਿਨ ਅਸੀਂ ਉੱਥੋਂ ਦੌੜ ਕੇ ਨਿਕਲੇ ਕਿ ਅਸੀਂ ਇੱਕ ਇਬਾਦਤ ਲਈ ਨਿਕਲੇ। ਇਬਾਦਤ ਤੋਂ ਮੁਰਾਦ ਹੈ ਇਹੀ ਆਪਣੀ ਮਾਂ ਬੋਲੀ ਦੀ ਤਰਵੀਜ ਲਈ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਉਹਦਾ ਇੱਕ ਇਜ਼ਹਾਰ ਸ਼ੇ ਇਹ ਕਵੀ ਦਰਬਾਰ ਦੀ ਸੂਰਤ 'ਚ ਹੈ। ਇਹ ਇਬਾਦਤ ਤੋਂ ਕੰਮ ਨਹੀਂ ਹੈ। ਸੋ ਅਸੀਂ ਉੱਥੋਂ ਮਾਜ਼ਰਤ ਕਰਕੇ ਨਿਕਲ ਆਏ ਕਿ ਅਸੀਂ ਇਹ ਕਜ਼ਾ ਨਹੀਂ ਕਰਨਾ ਚਾਹੁੰਦੇ, ਇਬਾਦਤ ਇਹ ਇਹਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਹਾਂ, ਬੇਸ਼ੱਕ ਆਖਰੀ ਸਫ਼ੇ 'ਚ ਜਗ੍ਹਾ ਮਿਲੇ। ਅਸੀਂ ਜਿਹਨਾਂ ਸ਼ੁਆਰਾ ਨੂੰ ਸੁਣ ਸਕੇ, ਡਾਕਟਰ ਅਨਵਾਰ ਸਾਹਿਬ ਸੀ ਉਸ ਤੋਂ ਪਹਿਲੇ ਇੱਕ ਬਾਰਿਸ਼ ਸ਼ਾਇਰ ਸਨ, ਉਹਨਾਂ ਦਾ ਨਾਮ ਮੇਰੇ ਜ਼ਿਹਨ 'ਚ ਨਹੀਂ। ਡਾਕਟਰ ਸਾਇਮਾ ਬਤੂਲ ਹੋਣਾ, ਬਹੁਤ ਹੀ ਪਿਆਰੀ ਮੁਅੱਸਰ ਰਵਾਂ ਔਰ ਦਿਲ ਤੋਂ ਨਿਕਲੀ ਹੋਈ, ਰੂਹ ਤੋਂ ਨਿਕਲੀ ਹੋਈ, ਆਬਿਆਰੀ ਹੋਈ ਹੋਈ ਰੂਹ ਤੋਂ ਉਹ ਸ਼ੇਰ ਕਹਿ ਸਾਨੂੰ ਆਪਣਾ ਬਚਪਨ ਯਾਦ ਦਿਲਾਇਆ, ਆਪਣੇ ਪਿੰਡਾਂ ਥਾਵਾਂ 'ਚ ਬੜੀਆਂ ਬੜੇ ਲੋਕਾਂ ਨਾਲ ਬੈਠ ਕੇ, ਉਮਰ ਰਸੀਦਾ ਲੋਕਾਂ ਨਾਲ ਬੈਠ ਕੇ ਜੋ ਮੁਹੱਬਤ ਵਾਲੀਆਂ ਗੱਲਾਂ ਸੁਣੀਆਂ ਉਹ ਸਾਰੀਆਂ ਯਾਦ ਦਿਲਾਈਆਂ, ਇਸ 'ਤੇ ਅਸੀਂ ਮਮਨੂਨ ਹਾਂ। ਡਾਕਟਰ ਨਿਆਜ਼ ਸਾਹਿਬ ਨੂੰ ਮੈਂ ਦੱਸਿਆ ਕਿ ਚੱਠਾ ਸਾਹਿਬ ਇੱਕ ਕਵੀ ਦਰਬਾਰ ਦਾ ਇੰਤਜ਼ਾਮ ਕੀਤਾ, ਤਾਂ ਉਹਨਾਂ ਨੇ ਕਿਹਾ ਮੇਰੇ ਉਹਨਾਂ ਨੂੰ ਸਲਾਮ ਕਹਿਣਾ ਔਰ ਉਹਨਾਂ ਨੂੰ ਕਹਿਣਾ ਅਸੀਂ ਖੁਰੀਆਂ ਚੁੱਕ ਕੇ ਤੁਹਾਡਾ ਪਾਕਿਸਤਾਨ ਆਉਣ ਦਾ ਇੰਤਜ਼ਾਰ ਕਰ ਰਹੇ ਹਾਂ, ਤੁਸੀਂ ਹੁਣ ਜਦੋਂ ਵੀ ਮੌਕਾ ਮਿਲੇ ਇੱਥੇ ਤਸ਼ਰੀਫ ਲੈ ਆਓ, ਇੱਥੇ ਤੁਹਾਡੇ ਲਈ ਪੱਗਾਂ ਵੀ ਅਸੀਂ ਮੰਗਾ ਰੱਖੀਆਂ ਨੇ, ਉਹ ਤੁਹਾਡੇ ਸਿਰ ਦੇ ਜ਼ਿਬਾਇਸ਼ ਲਈ ਔਰ ਇੱਜ਼ਤ ਪਾਉਣ ਲਈ ਇੱਥੇ ਤੁਹਾਨੂੰ ਪਹਿਨਾਈਆਂ ਜਾਣਗੀਆਂ। ਤੁਸੀਂ ਜ਼ਿਕਰ ਕੀਤਾ ਅਰਵਿੰਦਰ ਢੱਲੂ ਸਾਹਿਬ ਕਿ ਪੰਜਾਬ ਯੂਨੀਵਰਸਿਟੀ ਦੀ ਇੱਜ਼ਤ ਹੈ, ਆਨਰ ਹੈ, ਇਹ ਤੌਫੀਕ ਮਿਲੀ ਸਾਨੂੰ, ਇਹਦੇ ਵੀ ਤਿੰਨ ਅਹੁਦੇ ਵਾਲੇ ਲੱਗੂਗਾ। ਅਸੀਂ ਏਰੀਏ 'ਚ ਇਸ ਰੀਜਨ 'ਚ ਗੁਰੂ ਨਾਨਕ ਚੇਅਰ ਕਾਇਮ ਕਰ ਦਿੱਤੀ ਅਲਹਮਦੁਲਿਲਾ, ਔਰ ਗੁਰੂ ਨਾਨਕ ਚੇਅਰ 'ਤੇ ਪ੍ਰੋਫੈਸਰ ਮੁਕਰਰ ਹੋ ਗਿਆ, ਇਹਦੇ ਉੱਤੇ ਤਹਿਕੀਕੀ ਕੰਮ ਹੋ ਰਿਹਾ। ਔਰ ਪਿਛਲੀ ਜਿਹੜੀ ਨਿਸ਼ਸਤ ਸੀ ਉਹਦੇ ਵਿੱਚ ਵੀਸੀ ਸਾਹਿਬ ਨੇ ਚੱਠਾ ਸਾਹਿਬ ਤੁਹਾਡੇ ਨਾਲ ਵਾਅਦਾ ਕੀਤਾ ਕਿ ਉਹ ਤੁਹਾਡੀ ਜਿਹੜੀ ਕਿਤਾਬ ਹੈ ਬਾਲਾਂ ਦੇ ਅਖਲਾਕ ਲਈ, ਉਹ ਹੁਣ ਪੰਜਾਬ ਪੂਰੇ ਤੇ ਪਾਕਿਸਤਾਨ ਹੈ ਜਿੱਥੇ ਜਿੱਥੇ ਪੰਜਾਬੀ ਪੜ੍ਹਾਈ ਜਾਂਦੀ ਹੈ ਉੱਥੇ ਸਿਲੇਬਸ ਦਾ ਹਿੱਸਾ ਹੋਏਗੀ, ਤੁਹਾਡਾ ਨਾਂ ਚਮਕਦਾ ਰਹੇਗਾ ਉਸ ਕਿਤਾਬ ਦੀ ਸੂਰਤ 'ਚ, ਔਰ ਉਹ ਬੱਚਿਆਂ ਦਾ ਜਿਹੜਾ ਅਖਲਾਕ ਉਸਦੇ ਪੜ੍ਹਨ ਨਾਲ ਬਿਹਤਰ ਹੋਏਗਾ ਉਹਦਾ ਅਜਰ ਤੁਹਾਨੂੰ ਵੀ ਮਿਲੇਗਾ, ਸਾਨੂੰ ਵੀ ਮਿਲੇਗਾ, ਹਰ ਉਸ ਬੰਦੇ ਨੂੰ ਮਿਲੇਗਾ ਜਿਹੜਾ ਇਸ ਅੱਛੇ ਕੰਮ 'ਚ ਸ਼ਰੀਕ ਹੈ। ਦੂਸਰਾ, ਤੁਹਾਨੂੰ ਪਤਾ ਹੈ ਮੁੱਦਤਾਂ ਤੋਂ ਇੱਥੇ ਕੋਸ਼ਿਸ਼ ਹੋ ਰਹੀ ਸੀ ਕਿ ਪੰਜਾਬੀ ਡਿਪਾਰਟਮੈਂਟ ਬੜੇ ਸਾਲ ਹੋ ਗਏ ਬਣਿਆ ਹੈ ਔਰ ਇਹ ਡਿਪਾਰਟਮੈਂਟ ਦੇ ਤੌਰ 'ਤੇ ਚੱਲ ਰਿਹਾ, ਜਦਕਿ ਪੰਜਾਬੀ ਮਾਂ ਬੋਲੀ ਹੈ, ਪੰਜਾਬ ਯੂਨੀਵਰਸਿਟੀ ਵੱਡੀ ਯੂਨੀਵਰਸਿਟੀ ਹੈ, ਪੁਰਾਣੀ ਹੈ, 1882 'ਚ ਬਣੀ ਸੀ, ਇਹ ਪੂਰਾ ਇਹ ਆਪਣਾ
ਮਗਰਬੀ ਏਸ਼ੀਆ ਜਿਹੜਾ ਇਹਦੇ ਦਾਇਰੇ ਕਾਰ ਹੀ ਜਾਂਦਾ ਸੀ ਬੱਚੇ ਮਿਡਲ ਔਰ ਮੈਟ੍ਰਿਕ ਵੀ ਇੱਥੋਂ ਹੀ ਕਰਦੇ ਸੀ 1882 ਇਹਦਾ ਹੁਣ ਸ਼ਾਨ ਪੰਜਾਬੀ ਜ਼ਬਾਨ ਦੀ ਔਰ ਪੰਜਾਬ ਯੂਨੀਵਰਸਿਟੀ ਦਾ ਮਰਤਬਾ ਇਹਦਾ ਤਕਾਜ਼ਾ ਕਰਦਾ ਹੈ ਕਿ ਇੱਥੇ ਕੁਛ ਕੰਮ ਹੋਣਾ ਚਾਹੀਦਾ ਸੋ ਚੰਦ ਮਹੀਨੇ ਪਹਿਲੇ ਇਹ ਪੰਜਾਬੀ ਡਿਪਾਰਟਮੈਂਟ ਜਿਹੜਾ ਜ਼ਬਾਨ ਅਦਬ ਦਾ ਹੁਣ ਇਹ ਬਣ ਗਿਆ ਇੰਸਟੀਟਿਊਟ ਆਫ ਪੰਜਾਬੀ ਐਂਡ ਕਲਚਰ ਸਟੱਡੀਜ਼ ਇਹਦਾ ਮਰਤਬਾ ਬੁਲੰਦ ਹੋ ਗਿਆ ਹੁਣ ਇਹ ਸ਼ਾਇਦ ਇੱਥੇ ਕੁਰਬ ਜਵਾਰ ਵਿੱਚ ਵਾਹਿਦ ਯੂਨੀਵਰਸਿਟੀ ਹੈ ਜਿਹਦੇ ਵਿੱਚ ਪੰਜਾਬੀ ਇੰਸਟੀਟਿਊਟ ਕਾਇਮ ਦੋ ਰਿਸਰਚ ਚੇਅਰਸ ਕਾਇਮ ਨੇ ਬਾਬਾ ਗੁਰੂ ਨਾਨਕ ਚੇਅਰ ਜਿਹਦੇ ਲਈ ਵਾਫਿਰ ਫੰਡ ਨੇ ਜਿੰਨਾ ਜ਼ਰੂਰਤ ਪਏਗਾ ਤਹਿਕੀਕ ਕਰਨ ਵਾਲਿਆਂ ਨੂੰ ਉਹਨਾਂ ਦਾ ਵਰਕਸ ਔਰ ਕਿਤਾਬਾਂ ਔਰ ਮਕਾਲੇ ਛਾਪਣ ਲਈ ਉਹ ਉਹਨਾਂ ਨੂੰ ਮਿਲੇਗਾ ਔਰ ਕੰਮ ਹੋ ਰਿਹਾ ਡਾਕਟਰ ਨਵੀਦ ਸ਼ਹਿਜ਼ਾਦ ਸਾਹਿਬ ਇਹਦੇ ਸਰਬਰਾਹ ਨੇ ਇਸੇ ਤਰ੍ਹਾਂ ਅਸੀਂ ਇੱਕ ਡਾਕਟਰ ਫਕੀਰ ਮੁਹੰਮਦ ਚੇਅਰ ਵੀ ਕਾਇਮ ਕੀਤੀ ਔਰ ਵੀ ਚੇਅਰਾਂ ਦੀ ਜ਼ਰੂਰਤ ਹੈ ਇਹ ਪੰਜਾਬੀ ਐਸਾ ਸਰਚਸ਼ਮਾ ਫੈਜ਼ ਹੋਏਗਾ ਪੰਜਾਬੀ ਇੰਸਟੀਟਿਊਟ ਕਿ ਇਹਦੀ ਆਬੇ ਹਯਾਤ ਹੈ ਜਿਹੜਾ ਉਹ ਹਰ ਪਿਆਸੇ ਨੂੰ ਮਿਲੇਗਾ ਔਰ ਉਹਦੀ ਹਮੇਸ਼ਾ ਦੀ ਜ਼ਿੰਦਗੀ ਦਾ ਸਬਬ ਬਣੇਗਾ ਇਹਦੀ ਰੋਸ਼ਨੀ ਹਰ ਅੱਖਾਂ ਵਾਲੇ ਨੂੰ ਹਰ ਉਸਨੂੰ ਜਿਹਦੀਆਂ ਦਿਲ ਦੀਆਂ ਰੂਹ ਦੀਆਂ ਜ਼ੋਕ ਔਰ ਟੇਸਟ ਦੀਆਂ ਅੱਖਾਂ ਰੋਸ਼ਨ ਨੇ ਉਹਨਾਂ ਨੂੰ ਮਜ਼ੀਦ ਰੋਸ਼ਨਾਈ ਦੇਗਾ ਔਰ ਹਰ ਥਾਂ ਜਿੱਥੇ ਤਾਰੀਕੀ ਹੈ ਉਸ ਨੂੰ ਖਤਮ ਕਰਕੇ ਰੋਸ਼ਨਾਈ ਵਿੱਚ ਬਦਲੇਗਾ ਇਸ ਜਦੋਂ ਦਾ ਤੈਅ ਹੋਇਆ ਕਿ ਤੁਸੀਂ ਕਵੀ ਦਰਬਾਰ ਪੰਜਾਬੀ ਸ਼ਾਇਰਾਂ ਲਈ ਪੰਜਾਬੀ ਸ਼ਾਇਰ ਲਈ ਮੁਨਕਿਦ ਕਰ ਰਹੇ ਹੋ ਉਸ ਦਿਨ ਤੂੰ ਸੈਕਿੰਡ ਔਰ ਮਿੰਟ ਗਿਣ ਰਿਹਾ ਘੰਟੇ ਗਿਣ ਰਿਹਾ ਕਿ ਉਹ ਸ਼ੁਭ ਘੜੀ ਉਹ ਮੁਬਾਰਕ ਵਕਤ ਕਿਸ ਦਿਨ ਆਏਗਾ ਕਿ ਅਸੀਂ ਫਿਰ ਤੁਹਾਡੀ ਦੀਦਾਰ ਨਾਲ ਅੱਖਾਂ ਰੋਸ਼ਨ ਕਰਾਂਗੇ ਔਰ ਸਾਡੇ ਕੰਨ ਉਹ ਸੁਰੀਲੀ ਪੰਜਾਬੀ ਸ਼ਾਇਰੀ ਮੁਤਰਨਮ ਸ਼ਾਇਰੀ ਉਹ ਦਿਲਾਂ 'ਚ ਬੈਠਣ ਵਾਲੀ ਸ਼ਾਇਰੀ ਸੁਣਨਗੇ ਅਸੀਂ ਤੁਹਾਨੂੰ ਸਾਰੇ ਪਾਕਿਸਤਾਨ ਦੀ ਤਰਫੋਂ ਖਾਸ ਤੌਰ 'ਤੇ ਪੰਜਾਬ ਦੀ ਤਰਫੋਂ ਫਿਰ ਲਾਹੌਰੀਆਂ ਦੀ ਤਰਫੋਂ ਔਰ ਪੰਜਾਬ ਯੂਨੀਵਰਸਿਟੀ GCU ਔਰ ਲਾਹੌਰ ਕਾਲਜ ਫਾਰ ਵਮੈਨ ਯੂਨੀਵਰਸਿਟੀ ਦੀ ਤਰਫੋਂ ਦਿਲ ਦੀ ਗਹਿਰਾਈਆਂ ਤੋਂ ਮੁਬਾਰਕਬਾਦ ਕਹਿੰਦੇ ਹਾਂ ਤੁਸੀਂ ਬਹੁਤ ਉਮਦਾ ਕੰਮ ਕਰ ਰਹੇ ਹੋ ਇਹ ਲੋਕਾਂ ਨੂੰ ਇਕੱਠਾ ਕਰ ਰਹੇ ਹੋ ਦਿਲਾਂ 'ਚੋਂ ਮਹਿਲ ਖਤਮ ਕਰਨ ਵਾਲਾ ਕੰਮ ਕਰ ਰਹੇ ਹੋ ਦੂਰੀਆਂ ਮਿਟਾ ਰਹੇ ਹੋ ਹਿਜਰ ਨੂੰ ਦੂਰ ਕਰਕੇ ਵਿਸਾਲ ਦੀ ਤਰਫ ਲੈ ਜਾ ਰਹੇ ਹੋ ਇਸ ਦੀ ਜਿੰਨੀ ਤਾਰੀਫ ਕੀ ਜਾਏ ਕੰਮ ਹੈ ਜਿਤਨੀਆਂ ਤੁਹਾਨੂੰ ਮੁਬਾਰਕਾਂ ਦਿੱਤੀਆਂ ਜਾਣ ਵਧਾਈਆਂ ਦਿੱਤੀਆਂ ਜਾਣ ਉਨੀਆਂ ਕੰਮ ਨੇ ਪਰ ਅਸੀਂ ਇਹ ਕਹਿੰਦੇ ਹਾਂ ਕਿ ਇਨਸ਼ਾਅੱਲਾ ਤੁਸੀਂ ਹਮੇਸ਼ਾ ਤਰੱਕੀ ਕਰਦੇ ਰਹੋ ਇਹ ਕੰਮ ਜਾਰੀ ਰਹੇ ਔਰ ਅਸੀਂ ਤੁਹਾਨੂੰ ਦੇਖ ਦੇਖ ਕੇ ਤੁਹਾਡੀਆਂ ਪਿਆਰੀਆਂ ਗੱਲਾਂ ਸੁਣ ਸੁਣ ਕੇ ਸਾਡੇ ਸਾਹ ਵੱਧਦੇ ਜਾਣ ਸਾਡੀ ਤਬੀਅਤ ਖੁਸ਼ ਹੁੰਦੀ ਰਹੇ ਦਿਲ ਤਰੋ ਤਾਜ਼ਾ ਹੁੰਦੇ ਰਹਿਣ ਖੁਸ਼ ਰਹੋ ਹਮੇਸ਼ਾ ਖੁਸ਼ ਰਹੋ ਔਰ ਇਸੇ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਮੁਨਕਿਦ ਕਰਦੇ ਰਹੋ ਅਸੀਂ ਤੁਹਾਡੇ ਲਈ ਖਿਦਮਤ ਵਿੱਚ ਹਮੇਸ਼ਾ ਹਾਜ਼ਰ ਰਹੀਏ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਲੀਮ ਅਜ਼ਹਰ ਸਾਹਿਬ ਤੁਹਾਡੀਆਂ ਗੱਲਾਂ ਸੁਣ ਕੇ ਕਹਿਣ ਨੂੰ ਜੀ ਕਰਦਾ ਨਾਮ ਲੈਣੇ ਸੇ ਲਬ ਮੀਠੇ ਹੋ ਜਾਤੇ ਹੈ ਰਸ ਟਪਕਤਾ ਹੈ ਆਪਕੇ ਨਾਮ ਸੇ ਬਹੁਤ ਬਹੁਤ ਸ਼ੁਕਰੀਆ ਸਰ ਸਲਾਮਤ ਰਹੋ ਸਾਡੇ ਸਟਾਫ ਮੈਂਬਰ ਸਾਜਿਦ ਸਾਹਿਬ ਵੀ ਬੈਠੇ ਨੇ ਇਹ ਪੰਜਾਬੀ ਬੋਲਣ ਵਾਲੇ ਨੇ ਇਹ ਦੇਖੋ ਇਹ ਪੰਜਾਬੀ ਬੋਲਣ ਵਾਲੇ ਨੇ ਇਹ ਤੁਹਾਨੂੰ ਨਜ਼ਰ ਆ ਰਹੇ ਨੇ ਇਹ ਵੀ ਟੈਕਨੀਕਲ ਕੰਮਾਂ ਲਈ ਇੱਥੇ ਬੈਠੇ ਰਹੇ ਇਹ ਵੀ ਤੁਹਾਨੂੰ ਸਲਾਮ ਕਹਿੰਦੇ ਨੇ ਔਰ ਦੁਆਵਾਂ ਦਿੰਦੇ ਨੇ ਲੋ ਖੁਸ਼ ਹੋ ਗਏ ਬਹੁਤ ਬਹੁਤ ਧੰਨਵਾਦ ਸਰ ਸਾਜਿਦ ਸਾਹਿਬ ਬਹੁਤ ਬਹੁਤ ਧੰਨਵਾਦ ਡਾਕਟਰ ਸਰਬਜੀਤ ਕੌਰ ਸੋਹਲ ਹੋਣਾ ਦਾ ਇਹ ਸੁਪਨਾ ਸੀ ਕਿ ਦੂਜੇ ਤੇ ਤੀਜੇ ਪੰਜਾਬ ਕੁੱਲ ਆਲਮ ਦੇ ਵਿੱਚ ਜਿੱਥੇ ਪੰਜਾਬੀ ਬੈਠਾ ਹੈ ਉਹਨਾਂ ਨਾਲ ਸਾਂਝ ਪਾਈਏ ਤੇ ਇਸ ਕਵੀ ਦਰਬਾਰ ਦੀ ਲੜੀ ਦੇ ਰੂਪ ਵਿੱਚ ਅਸੀਂ ਵੱਖ ਵੱਖ ਮੁਲਕਾਂ ਵਿੱਚ ਬੈਠੇ ਪੰਜਾਬੀ ਭਾਈਚਾਰੇ ਪੰਜਾਬੀ ਸਾਹਿਤ ਪੰਜਾਬੀ ਕਵੀਆਂ ਪੰਜਾਬੀ ਸੱਭਿਆਚਾਰ ਨਾਲ ਸਾਂਝ ਪਾਈਏ ਮੈਂ ਜੋ ਸਾਡਾ ਅੱਜ ਦਾ ਇਹ ਕਵੀ ਦਰਬਾਰ ਹੈ ਇਹ ਆਖਰੀ ਪਲਾਂ ਤੇ ਹੈ ਤੇ ਮੈਂ ਧੰਨਵਾਦ ਦੇ ਲਈ ਜਿਸ ਸ਼ਖਸੀਅਤ ਨੂੰ ਬੇਨਤੀ ਕਰਨਾ ਚਾਹੁੰਦਾ ਉਹਨਾਂ ਬਾਰੇ ਹਮੇਸ਼ਾ ਮੇਰਾ ਕਹਿਣ ਨੂੰ ਜੀ ਕਰਦਾ ਹੁੰਦਾ ਹੈ ਦਰਦ ਗਮ ਦੂਰ ਹੋ ਜਾਤੇ ਹੈ ਆਪਕੇ ਪਾਸ ਪਾਸ ਆਨੇ ਸੇ
डॉक्टर सतीश कुमार वर्मा सकत्तर पंजाब साहित्य अकैडमी, मैं उन्होंने बहुत अदब ते सत्कार नाल बेनती करूँगा कि वह धन्यवादी शब्दों के नाल ते अपने विचारों के नाल सान पाउणगे। डॉक्टर सतीश कुमार वर्मा डॉक्टर सतीश कुमार वर्मा सकत्तर पंजाब साहित्य अकैडमी डिस्कनेक्ट हो गए सर दोबारा फिर मैं फिर तो एक बार बेनती करनी चाहूंगा डॉक्टर सरबजीत कौर सोहल होरां नूं कि वह धन्नवादी शब्दां लई फिर एक बार प्रधान पंजाब साहित्य अकैडमी डॉक्टर सरबजीत कौर सोहल जी बहुत शुक्रिया। मेरा ख्याल वर्मा जी शायद जुड़ रहे ने ते उदो तक मैं एक गल जेड़ी साडे श्रोतियां दे नाल डॉक्टर मोहम्मद सलीम मजहर जी नूं के बहुत जल्द जदों एह हालात खुशगवार होंगे एह करोना चंदरी भज जाएगी ते असी जेड़े पंजाब साहित्य अकादमी दे मंच तों तुहानूं सद्दा देवांगे ताकि असी थोनू इत्थे चंडीगढ़ दे विच प्रोग्राम करवाइए ते थोड़ी आमद साडे लई खुशी दा बायस होएगी। इसे तरह जेकर कोई पाकिस्तान दे विच प्रोग्राम जेड़े मां बोली पंजाबी नाल संबंधित साहित नाल संबंधित कोई उत्थे कराउणगे ते उहदे विच वी असी साडा सहयोग पंजाब साहित्य अकैडमी दा पूर्ण तौर ते रहेगा। सो मेरा ख्याल आ डॉक्टर दीप वर्मा जी जुड़ गए दर्शक पाकिस्तान तो भी ने जेकर मैं विच विच नोट करन दी कोशिश कीती है मैं उन्हां सारयां दा धन्नवाद करना चाहांगी। उन्हां दे विच ने साडे बड़े अजीज सराज सिंह मीता खन्ना जी सरदूल सिंह थ्याड़ा परमजीत कौर नदीम अफजल नाबिया मुबारक मलकीत बसरा जी संदीप कौर ते बिल्ला जी उन्हों का आईफोन ते ही आ रहा सीगा नाम इसे तरह डॉक्टर उमी आयमन राणा अकरम शाद सतिंदर कौर कालू बटाले तो सतपाल भीखी साढ़े पंजाब साहित्य अकादमी के कार्यकर्ता ने मनजीत जी लुधियाने तो रविंदर वालिया जी कैनेडा तो निमरा जी ए भी पाकिस्तान तो ने डॉक्टर मरियम सरफराज डॉक्टर अमरजीत सिंह जेडे पंजाब साहित्य अकादमी की कार्यकारिणी के मैंबर ने इसे तरह लेक्चरार रजिंदर सिंह सादिया शबीर मेहरबान जी भुपिंदर सिंह रैना मुनीबा अफजल गगनदीप सिंह गुराया अजबीत चट्ठा गुरविंदर सिंह तमीजा साहब ते होर ओ सारे सज्जन शायद कुलदीप जी ने भी कुछ नाम नोट किए हो सारे सज्जना दा पंजाब साहित्य अकादमी दे मंच तो तय दिल तो शुक्रिया कि तुसी जिहड़ी अज असी इन्हां शब्दां दी सांझ पाई है और उम्मीद है कि भविख दे विच असी होर इहो जिहे बहुत सारे प्रोग्राम करांगे कि इह इक सांझा मंच है मां बोली दे लई जिदे नाल असी समाज की भी सेवा करनी है मां बोली की भी सेवा करनी है ते दिलां नूं जोड़न दा काम जिहड़ा आ ओह भी करना आ। सो डॉक्टर साहब आगे वर्मा जी आगे जी डॉक्टर सतीश कुमार असी वैसे मैं एक गल कहांगी मैं ते वर्मा जी असी सारे एक दूजे दे कंप्लीमेंट आ जेकर उन्होंने असि एक दूजे की थां काम कर लेने और उहदे चो सारे ही ने डॉक्टर दीप अरविंदर जी और सतपाल भीखी अमर जी सो सानू कोई इस तरह नहीं हुंदा। सो जी डॉक्टर सतीश वर्मा जी जी मेरी आवाज आ रही है मैं दोबारा एक बार फिर बेनती करूंगा सकत्तर पंजाब साहित्य अकादमी डॉक्टर सतीश वर्मा होना नू कि वह धन्नवादी शब्दां नाल स्थान पाउण लई साडे दरम्यान ने डॉक्टर सतीश कुमार वर्मा जी। मेरी आवाज आ रही है सर ठीक है मेरा जी सर जी आ रही है। बहुत ही काबिले एहतराम डॉक्टर सलीम अजहर साहब डॉक्टर मोहम्मद सलीम अजहर साहब डॉक्टर शाहिद इकबाल जी
ਤੇ ਸਾਡੇ ਸ਼ਾਇਰ ਸਾਇਮਾ ਬਤੂਲ, ਅਲੀ ਅਹਿਮਦ ਗੁਜਰਾਤੀ, ਡਾਕਟਰ ਅਨਵਰ ਅਹਿਮਦ ਅਜਾਜ਼, ਸ਼ਮੀਨਾ ਆਸਮਾ, ਰਾਣਾ ਅਕਰਮ ਮੁਹੰਮਦ ਸਾਹਿਬ ਸ਼ਾਹਿਦ ਤੇ ਮੇਰੀ ਅਕਾਦਮੀ ਦੇ ਪ੍ਰਧਾਨ ਬੀਬਾ ਸਰਬਜੀਤ ਕੌਰ ਸੋਹਲ ਤੇ ਨਾਲ ਹੀ ਕਨਵੀਨਰ ਕੁਲਦੀਪ ਸਿੰਘ ਦੀਪ ਤੇ ਇਸ ਪ੍ਰੋਗਰਾਮ ਦੇ ਕੋਆਰਡੀਨੇਟਰ ਰਵਿੰਦਰ ਸਿੰਘ ਢਿੱਲੋਂ ਜੀ, ਵਿਸ਼ੇਸ਼ ਮਹਿਮਾਨ ਮੇਰੇ ਦੋਸਤ ਡਾਕਟਰ ਜੈਪ ਸਿੰਘ ਚੱਠਾ ਜੀ। ਬਹੁਤ ਹੀ ਖੂਬਸੂਰਤ ਕਵੀ ਦਰਬਾਰ ਹੋਇਆ, ਮੈਂ ਥੋੜਾ ਜਿਹਾ ਜੁਆਇਨ ਲੇਟ ਕੀਤਾ, ਲੇਕਿਨ ਵਿੱਚੋਂ ਵਿੱਚੋਂ ਮੈਂ ਜੁਆਇਨ ਕਰਨ ਤੋਂ ਬਾਅਦ ਸਾਰੇ ਸ਼ਾਇਰਾਂ ਨੂੰ ਸੁਣਿਆ ਤੇ ਉਡੀਕਦਾ ਰਿਹਾ ਵੀ ਕਦੋਂ ਮੈਂ ਆਪਣੀ ਹਾਜ਼ਰੀ ਲਵਾ ਸਕਾਂ। ਮੈਂ ਸਰਬਜੀਤ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਮੇਰੀ ਹਾਜ਼ਰੀ ਲਾ ਲਈ। ਪਹਿਲਾਂ ਮੈਂ ਵਿੱਚ ਬੋਲ ਕੇ ਕਹਿਣ ਲੱਗਿਆ ਸੀ ਕਿ ਅਰਵਿੰਦਰ ਮੇਰੀ ਹਾਜ਼ਰੀ ਲਾ ਦੇ ਮਾਸਟਰ ਜੀ ਕੋਲ, ਪਰ ਮੈਂ ਸੋਚਿਆ ਵੀ ਇਹ ਆਡੀਓ ਵਿਜ਼ੂਅਲ ਹੈ, ਮੇਰੀ ਹਾਜ਼ਰੀ ਲੱਗ ਗਈ ਹੋਣੀ ਹੈ। ਮੇਰੇ ਪਿਆਰੇ ਦੋਸਤੋ, ਹੁਣੇ ਹੀ ਸਰਬਜੀਤ ਨੇ ਬਹੁਤ ਖੂਬਸੂਰਤ ਗੱਲ ਕਹੀ ਕਿ ਅਸੀਂ ਸਾਰੇ ਇੱਕ ਦੂਜੇ ਦੇ ਪੂਰਕ ਹਾਂ। ਤੁਹਾਡੀ ਤੇ ਸਾਡੀ ਜ਼ਬਾਨ ਦੇ ਵਿੱਚ ਥੋੜਾ ਬਹੁਤ ਵੋਕੈਬਲਰੀ ਦਾ ਫਰਕ ਹੈ, ਹੋ ਸਕਦਾ ਪੂਰਕ ਉਧਰ ਨਾ ਸਮਝ ਆਵੇ, ਇੱਧਰ ਬਦਲ ਨਾ ਸਮਝ ਆਵੇ, ਅਸੀਂ ਇੱਕ ਦੂਸਰੇ ਦੇ ਬਦਲ ਹੈ। ਪਰ ਜੇ ਮੈਂ ਸਰਬਜੀਤ ਦੀ ਗੱਲ ਨੂੰ ਇੱਕ ਮੁਹਾਵਰੇ ਵਿੱਚ ਕਹਿਣਾ ਹੋਵੇ ਤਾਂ ਸਾਡੇ ਵਾਲ ਇੱਕ ਮੁਹਾਵਰਾ ਚੱਲਦਾ ਕਿ ਇੱਕ ਨੇ ਕਹੀ ਦੂਜੇ ਨੇ ਮੰਨੀ ਸਾਰੇ ਬ੍ਰਹਮ ਗਿਆਨ। ਸੋ ਸਾਡੀ ਅਕੈਡਮੀ ਵਿੱਚ ਏਦਾਂ ਦੇ ਹਾਲਤ ਹੈ ਔਰ ਖੂਬਸੂਰਤ ਹਾਲਾਤ ਨੇ। ਮੈਂ ਜਦੋਂ ਸੁਣ ਰਿਹਾ ਸੀ ਡਾਕਟਰ ਮੁਹੰਮਦ ਸਲੀਮ ਅਜ਼ਹਰ ਸਾਹਿਬ ਨੂੰ, ਡਾਕਟਰ ਸ਼ਾਹਿਦ ਇਕਬਾਲ ਸਾਹਿਬ ਨੂੰ ਤੇ ਸਾਰੇ ਸ਼ਾਇਰਾਂ ਨੂੰ, ਤੇ ਮੈਨੂੰ ਲੱਗਦਾ ਸੀ ਕਿ ਪੰਜ ਦਰਿਆਵਾਂ ਦਾ ਪੰਜਾਬ ਇਕੱਠਾ ਹੀ ਹੈ, ਸਾਡੀ ਰੂਹ ਸਾਂਝੀ ਹੈ, ਸਰਹੱਦਾਂ ਦੀਆਂ ਵੰਡੀਆਂ ਪੈ ਸਕਦੀਆਂ। ਸਾਡੇ ਦਰਿਆ ਢਾਈ ਢਾਈ ਹੋ ਗਏ, ਰਾਵੀ ਦੋ ਪਾਸੇ ਵੰਡੀ ਗਈ, ਪਰ ਅਸੀਂ ਹਾਲੇ ਵੀ ਸੌ ਪੰਜ ਦਰਿਆਵਾਂ ਦੀ ਖਾਂਦੇ ਹਾਂ। ਪੰਜ ਦਰਿਆ ਕਾਇਮ ਰਹਿਣਗੇ ਤੇ ਹਮੇਸ਼ਾ ਤੋਂ ਸੀ, ਹਮੇਸ਼ਾ ਤੋਂ ਸਨ, 5000 ਸਾਲ ਤੋਂ ਸਨ। ਦੁਨੀਆਂ ਦੀ ਪਹਿਲੀ ਕਿਤਾਬ ਪੰਜਾਬੀ ਜ਼ਬਾਨ ਵਿੱਚ ਰਚੀ ਗਈ ਜਿਹਦਾ ਉਦੋਂ ਨਾਲ ਸੰਸਕ੍ਰਿਤ ਸੀ, ਜਿਸਦਾ ਨਾਂ ਰਿਗਵੇਦ ਹੈ। ਔਰ ਜਦੋਂ ਮੈਂ ਦੇਖਿਆ ਕਿ ਸਾਡੇ ਸ਼ਾਇਰ ਵੀ ਪੰਜ ਨੇ, ਜਿਹਦੇ ਵੀ ਦੋ ਖਾਤੂਨ ਵੀ ਨੇ, ਤਾਂ ਇਹ ਸਾਬਤ ਹੋ ਗਿਆ ਕਿ ਪੰਜ ਦਰਿਆਵਾਂ ਦੀ ਧਰਤੀ ਪੰਜਾਂ ਦੇ ਨਾਲ ਹੀ ਚੱਲਦੀ ਹੈ। ਮੈਂ ਤੁਹਾਡੇ ਨਾਲ ਇਸ ਗੱਲ ਦੀ ਬਹੁਤ ਹੀ ਸਾਂਝ ਮਹਿਸੂਸ ਕਰਕੇ ਖੁਸ਼ੀ ਕਰਦਾ ਕਿ ਜਦੋਂ ਪਹਿਲੀ ਵਾਰ ਵੀਡੀਓ ਆਡੀਓ ਆਡੀਓ ਰਿਕਾਰਡਿੰਗ ਦੀ ਕਾਢ ਕੱਢੀ ਸਾਡੇ ਸਾਇੰਟਿਸਟ ਨੇ, ਤਾਂ ਉਸਨੇ ਉਸ ਵੇਲੇ ਦੇ ਬਹੁਤ ਵੱਡੇ ਸਕਾਲਰ ਮੈਕਸ ਮੂਲਰ ਸਾਹਿਬ ਨੂੰ ਬੁਲਾਇਆ ਕਿ ਜੇ ਪਹਿਲੀ ਹਿਊਮਨ ਵਾਇਸ ਰਿਕਾਰਡ ਕਰਨੀ ਹੈ ਤਾਂ ਕਿਸੇ ਐਸੇ ਬੰਦੇ ਦੀ ਹੋਵੇ ਜਿਹੜਾ ਯਾਦਗਾਰੀ ਹੋਵੇ। ਮੈਕਸ ਮੂਲਰ ਸਾਹਿਬ ਆਏ, ਉਹਨਾਂ ਨੇ ਕੁਛ ਬੋਲਿਆ, ਕਿਸੇ ਨੂੰ ਸਮਝ ਨਹੀਂ ਆਇਆ ਤੇ ਸਾਰਿਆਂ ਨੇ ਤਾੜੀਆਂ ਵਜਾਤੀਆਂ ਕਿ ਨਹੀਂ ਜੀ, ਇਹ ਤੁਹਾਡਾ ਟੇਪ ਰਿਕਾਰਡਰ ਕੰਮ ਦਾ ਨਹੀਂ, ਠੀਕ ਨਹੀਂ, ਇਹ ਮਸ਼ੀਨ ਵਧੀਆ ਨਹੀਂ। ਤਾਂ ਸਾਹਿਬ ਨੇ ਕਿਹਾ, ਮੈਕਸ ਮੂਲਰ ਸਾਹਿਬ ਨੇ, ਕਿ ਆਡੀਓ ਰਿਕਾਰਡਿੰਗ ਠੀਕ ਹੋਈ ਹੈ, ਮਸ਼ੀਨ ਠੀਕ ਹੈ, ਤੁਹਾਨੂੰ ਸਮਝ ਨਹੀਂ ਆਈ, ਕਿਉਂਕਿ ਨਾ ਮੈਂ ਗ੍ਰੀਕ ਬੋਲੀ, ਨਾ ਮੈਂ ਇੰਗਲਿਸ਼ ਬੋਲੀ, ਨਾ ਮੈਂ ਫਰੈਂਚ ਬੋਲੀ, ਨਾ ਮੈਂ ਜਰਮਨ ਬੋਲੀ। ਤੇ ਮੈਨੂੰ ਲੱਗਿਆ ਕਿ ਜੇ ਪਹਿਲੀ ਇਨਸਾਨੀ ਆਵਾਜ਼ ਰਿਕਾਰਡ ਹੋਣੀ ਹੈ ਤਾਂ ਦੁਨੀਆਂ ਦੀ ਪਹਿਲੀ ਜ਼ਬਾਨ ਤੇ ਦੁਨੀਆਂ ਦੀ ਪਹਿਲੀ ਕਿਤਾਬ ਦੇ ਵਿੱਚੋਂ ਕੁਛ ਬੋਲਿਆ ਜਾਏ। ਮੈਂ ਦੁਨੀਆਂ ਦੀ ਪਹਿਲੀ ਕਿਤਾਬ ਜੋ ਉਸ ਵੇਲੇ ਦੀ ਸੰਸਕ੍ਰਿਤ ਹੈ ਤੇ ਅੱਜ ਪੰਜਾਬੀ ਹੈ, ਉਹਦੇ ਵਿੱਚੋਂ ਇੱਕ ਸ਼ਲੋਕ ਬੋਲਿਆ। ਸੋ ਅੱਜ ਅਸੀਂ ਆਡੀਓ ਵੀਜ਼ੋ ਰਾਹੀਂ ਇੱਕ ਦੂਜੇ ਨੂੰ ਮਿਲ ਰਹੇ ਹਾਂ, ਪਰ ਮੈਂ ਇਹ ਖੁਸ਼ੀ ਤੁਹਾਡੇ ਸਭ ਨਾਲ ਸਾਂਝੀ ਕਰ ਰਿਹਾ ਕਿ ਦੁਨੀਆਂ 'ਚ ਪਹਿਲੇ ਇਨਸਾਨ ਦੀ ਆਵਾਜ਼ ਜਦੋਂ ਰਿਕਾਰਡ ਹੋਈ ਸੀ ਤਾਂ ਸਾਡੀ ਮਾਂ ਬੋਲੀ ਪੰਜਾਬੀ ਦੀ ਪਹਿਲੀ ਕਿਤਾਬ ਰਿਗਵੇਦ ਵਿੱਚ ਹੋਈ ਸੀ। ਤੇ ਅੱਜ ਦਾ ਇਹ ਮੁਸ਼ਾਇਰਾ ਬਹੁਤ ਖੂਬਸੂਰਤ ਮੁਸ਼ਾਇਰਾ ਹੈ, ਲਹਿੰਦਾ ਤੇ ਚੜ੍ਹਦਾ ਹੀ ਕੋਈ ਨਹੀਂ, ਸਾਡੇ 'ਚ ਕੋਈ ਫਰਕ ਨਹੀਂ ਹੈ, ਸਿਰਫ਼ ਸਰਹੱਦਾਂ ਦੇ ਨਾਲ ਕੁੱਝ ਨਹੀਂ ਹੁੰਦਾ। ਤੇ ਸਾਡੇ ਪਰਿਵਾਰ ਵਿੱਚ ਵੀ ਪਹਿਲਾਂ ਅਸੀਂ ਮਾਪੇ ਨਾਲ ਰਹਿੰਦੇ ਹਾਂ, ਫਿਰ ਚਾਰੇ ਭਰਾ ਅੱਡ ਸ਼ਹਿਰਾਂ ਵਿੱਚ ਹੋ ਜਾਂਦੇ ਨੇ ਤੇ ਤੀਜੀ ਪੀੜ੍ਹੀ ਤੱਕ ਇਹ ਵੀ ਨਹੀਂ ਪਤਾ ਲੱਗਦਾ ਕਿ ਪਿਓ ਦਾ ਚਾਚਾ ਕੌਣ ਹੈ ਤੇ ਤਾਇਆ ਕੌਣ। ਸੋ ਅਸੀਂ ਜੇ ਅੱਡ ਅੱਡ ਥਾਵਾਂ ਤੇ ਰਹਿੰਦੇ ਹਾਂ ਪਰ ਸਾਡੀਆਂ ਰੂਹਾਂ ਦੀ ਸਾਂਝ ਹੈ, ਇਸ ਕਰਕੇ ਸਾਂਝ ਕਦੇ ਖਤਮ ਨਹੀਂ ਹੋ ਸਕਦੀ। ਮੈਂ ਜਿੰਨੇ ਵੀ ਨਾਂ ਲਏ ਨੇ, ਇੱਕ ਵਾਰ ਫਿਰ ਡਾਕਟਰ ਮੁਹੰਮਦ ਸਲੀਮ ਅਜ਼ਹਰ ਸਾਹਿਬ ਔਰ ਡਾਕਟਰ ਸ਼ਾਹਿਦ ਇਕਬਾਲ ਜੀ, ਡਾਕਟਰ ਮਿਸਟਰ ਚੱਠਾ ਜੀ, ਚੱਠਾ ਜੀ ਡਾਕਟਰ ਬਣੀ ਜਾਣਾ, ਮੂੰਹ ਚੋਂ ਬਾਰ ਬਾਰ ਚੱਠਾ ਨਿਕਲਦਾ, ਡਿਗਰੀ ਕਿਸੇ ਤੋਂ ਗੁਜਰਾਤੀ, ਅਹਿਮਦ ਏਜਾਜ ਸਾਹਿਬ, ਸਮੀਨਾ ਆਸਮਾ, ਰਾਣਾ ਅਕਰਮ, ਮੁਹੰਮਦ ਸ਼ਾਹਿਦ ਸਾਹਿਬ ਤੇ ਡਾਕਟਰ ਸਰਬਜੀਤ ਸੋਹਲ, ਜੋ ਮੈਥੋਂ ਉਮਰ ਵਿੱਚ ਛੋਟੀ ਹੈ ਪਰ ਸਿਆਣਪ ਵਿੱਚ ਵੱਡੀ ਹੈ, ਇਹਦਾ ਮੈਂ ਬਹੁਤ ਇਹਤਰਾਮ ਕਰਦਾ। ਅਸੀਂ ਇਸ ਮੌਰ ਅਰਵਿੰਦਰ ਢਿੱਲੋਂ, ਜਿਸਨੇ ਖੂਬਸੂਰਤ ਸੰਚਾਲਨ ਕੀਤਾ, ਉਹਦੇ ਬੰਦੇ ਹੀ ਜਗਤ ਪੰਜਾਬੀ ਸਭਾ, ਅਸੀਂ ਜਗਤ ਪੰਜਾਬੀ ਸਭਾ ਤੋਂ ਪੰਜਾਬ ਸਾਹਿਤ ਅਕੈਡਮੀ 'ਚ ਲਿਆਉਂਦਾ, ਇਸ ਕਰਕੇ ਕੋਈ ਖਤਰਾ ਨਹੀਂ। ਤੇ ਕੁਲਦੀਪ ਸਿੰਘ ਦੀਪ ਸਾਡੀ ਧੁਰੀ ਹੈ ਅਕੈਡਮੀ ਦੀ, ਉਹ ਜਿਵੇਂ ਜਦੋਂ ਅਸੀਂ ਵੇਖਦੇ ਹਾਂ ਨਾ ਕਿ ਪੰਜਾਬ ਦੇ ਪਿੰਡਾਂ ਹਰਟ ਚੱਲਦਾ ਤੇ ਰਸਤੇ ਵਿੱਚ ਇੱਕ ਨਿਸ਼ਾਨ ਕੱਟ ਕੱਟ ਕਰਕੇ ਉਹਨੂੰ ਰੋਕਦਾ ਤੇ ਬਾਰ ਬਾਰ ਗੇੜਾ ਦੇਣ 'ਚ ਮਦਦ ਕਰਦਾ, ਉਹ ਸਾਡਾ ਕੁਲਦੀਪ ਹੈ। ਇਸੇ ਤਰ੍ਹਾਂ ਇਨਸ਼ਾਅੱਲਾ ਸਾਂਝਾ ਬਣੀਆਂ ਰਹਿਣ ਤੇ ਮੈਂ ਮੁਬਾਰਕਬਾਦ ਦੇਣੀ ਹੈ ਡਾਕਟਰ ਅਜ਼ਹਰ ਸਾਹਿਬ ਤੇ ਤੁਹਾਡੇ ਦੁਆਰਾ, ਤੁਹਾਡੇ ਮਾਰਫਤ ਤੁਹਾਡੇ ਵਾਈਸ ਚਾਂਸਲਰ ਸਾਹਿਬ ਨੂੰ ਵੀ। ਮੈਂ ਤੁਹਾਡੇ ਪੰਜਾਬੀ ਸ਼ੋਭੇ ਦੇ ਵਿੱਚ ਬੜੀ ਵਾਰੀ ਗਿਆ, ਉੱਥੇ ਮੈਂ ਲੈਕਚਰ ਵੀ ਕੀਤਾ ਤੇ ਤੁਹਾਡੇ ਰਿਸਰਚ ਮੈਗਜ਼ੀਨ ਖੋਜ ਦਾ ਮੈਂ ਐਡਵਾਈਜ਼ਰ ਵੀ ਰਿਹਾ।
ਇਸ ਮਹਿਕਮੇ ਨੂੰ ਜੋ ਵੰਡ ਤੋਂ ਪਹਿਲਾਂ ਦਾ ਦੇਸ਼ ਵੰਡ ਤੋਂ ਪਹਿਲਾਂ ਦਾ ਉਸ ਨੂੰ ਤੁਸੀਂ ਇੰਸਟੀਚਿਊਟ ਆਫ ਪੰਜਾਬੀ ਲੈਂਗੁਏਜ ਐਂਡ ਕਲਚਰ ਬਣਾਇਆ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਪੂਰੀ ਦੁਨੀਆ ਦੇ 150 ਮੁਲਕਾਂ ਵਿੱਚ ਵਸਦੇ 14 ਕਰੋੜ ਪੰਜਾਬੀਆਂ ਨੂੰ ਮੁਬਾਰਕਾਂ ਲਹਿੰਦੇ ਪੰਜਾਬ ਦੇ ਹਰ ਪੰਜਾਬੀ ਨੂੰ ਮੁਬਾਰਕਾਂ ਪੰਜਾਬੀ ਜ਼ਬਾਨ ਜ਼ਿੰਦਾਬਾਦ ਪੰਜਾਬੀ ਭਾਈਚਾਰਾ ਜ਼ਿੰਦਾਬਾਦ ਪੰਜਾਬੀਅਤ ਜ਼ਿੰਦਾਬਾਦ ਤੇ ਉਸ ਪੰਜਾਬ ਪੰਜਾਬੀ ਪੰਜਾਬੀਅਤ ਦੀ ਰਾਖੀ ਲਈ ਤੁਸੀਂ ਉੱਧਰ ਕੰਮ ਕਰ ਰਹੇ ਹੋ ਅਸੀਂ ਇੱਧਰ ਕਰ ਰਹੇ ਹਾਂ ਅਹਿਮਦ ਰਾਈ ਨੇ ਕਿਹਾ ਸੀ ਕਿ ਰੋਏ ਤੁਸੀਂ ਵੀ ਹੋ ਤੇ ਰੋਏ ਅਸੀਂ ਵੀ ਪਰ ਹੁਣ ਰੋਣ ਦੀ ਨਹੀਂ ਹੁਣ ਹੱਸਣ ਦੀ ਵਾਰੀ ਆ ਗਈ ਹੈ ਰੋਣਾ ਖਤਮ ਹੋ ਗਿਆ ਸੋ ਇਸ ਕਰਕੇ ਅਸੀਂ ਹੁਣ ਹੱਸਣ ਤੇ ਪਹੁੰਚ ਗਏ ਹਾਂ ਖੁਸ਼ੀਆਂ ਮਨਾਉਣ ਤੇ ਪਹੁੰਚ ਗਏ ਹਾਂ ਅਸੀਂ ਵੀ ਇੱਥੇ ਨਿਮਾਣੀ ਜੀ ਕੋਸ਼ਿਸ਼ ਕਰ ਰਹੇ ਹਾਂ ਪੰਜਾਬ ਸਾਹਿਤ ਅਕੈਡਮੀ ਵੱਲੋਂ ਜੋ ਸਾਡੇ ਪੰਜਾਬ ਕਲਾ ਪਰਿਸ਼ਦ ਦਾ ਅਦਾਰਾ ਹੈ ਜਿਸ ਦੇ ਪ੍ਰਧਾਨ ਸਾਡੇ ਸ਼ਾਇਰ ਆਜ਼ਮ ਇੱਧਰ ਚੜ੍ਹਦੇ ਪੰਜਾਬ ਦੇ ਸੁਰਜੀਤ ਪਾਤਰ ਸਾਹਿਬ ਨੇ ਵਾਈਸ ਪ੍ਰੈਜ਼ੀਡੈਂਟ ਡਾਕਟਰ ਯੋਗਰਾਜ ਨੇ ਔਰ 71 ਜਨਰਲ ਡਾਕਟਰ ਆਵਾਜ਼ ਉਹਨੂੰ ਹਟ ਗਈ ਜੀ ਡਿਸਕਨੈਕਟ ਹੋ ਗਈ ਹੈਂਗ ਹੋ ਗਿਆ ਉਹਨਾਂ ਦਾ ਚਲੋ ਜੀ ਵਧੀਆ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜਿੰਨੇ ਵੀ ਸੱਜਣ ਆਏ ਹੈਗੇ ਆ ਸਾਡੇ ਵਿੱਚ ਅੱਜ ਨਾ ਜੀ ਹਰਿਆਣਾ ਸਾਹਿਤ ਅਕੈਡਮੀ ਦੇ ਵਾਈਸ ਪ੍ਰਧਾਨ ਮੈਂ ਦੇਖ ਰਿਹਾ ਸੀ ਗੁਰਵਿੰਦਰ ਸਿੰਘ ਜੀ ਵੀ ਆਏ ਹੈਗੇ ਆ ਮੈਂ ਭੈਣ ਜੀ ਨੂੰ ਦੱਸ ਦਵਾਂ ਤੁਹਾਡਾ ਧੰਨਵਾਦ ਜੀ ਬਹੁਤਿਆਂ ਦਾ ਤੇ ਮੈਨੂੰ ਇਹ ਲੱਗ ਰਿਹਾ ਵੀ ਜਿਵੇਂ ਹੁਣ ਆਪਾਂ ਜਗਤ ਪੰਜਾਬੀ ਸਭਾ ਜਿਵੇਂ ਤੁਸੀਂ ਪੰਜਾਬ ਸਾਹਿਤ ਅਕੈਡਮੀ ਆ ਸਾਨੂੰ ਅਡੋਪਟ ਵੀ ਤੁਸੀਂ ਨਾਲ ਹੀ ਕਰ ਲਓ ਸਾਨੂੰ ਕਰ ਲਿਆ ਸ਼ਰਮਾ ਸਾਹਿਬ ਚੱਠਾ ਸਾਹਿਬ ਨੂੰ ਡਿਗਰੀ ਦੇ ਹੀ ਦੋ ਜੀ ਬੜੇ ਤਾਬਲੇ ਬੈਠੇ ਆ ਛੇਤੀ ਕਰੋ ਇਹਨਾਂ ਨੂੰ ਡਿਗਰੀ ਦੇ ਦੋ ਅੱਛਾ ਔਰ ਕੋਰਨੈਟ ਖਰਾਬ ਦਾ ਕੋਰਨੈਟ ਨਿਆ ਡਲ ਅੱਛਾ ਗੁਰਵਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਹਰਿਆਣਾ ਸਾਹਿਤ ਅਕਾਦਮੀ ਤੋਂ ਸਾਡੇ ਨਾਲ ਜੁੜੇ ਨੇ ਤੇ ਉਮੀਦ ਆ ਕਿ ਅਸੀਂ ਹੋਰ ਭਵਿੱਖ ਦੇ ਵਿੱਚ ਰਲ ਮਿਲ ਕੇ ਹੋਰ ਇਹੋ ਜਿਹੇ ਬਹੁਤ ਸਾਰੇ ਖੂਬਸੂਰਤ ਪ੍ਰੋਗਰਾਮ ਕਰਾਂਗੇ ਬਹੁਤ ਬਹੁਤ ਸ਼ੁਕਰੀਆ ਜੀ ਤੇ ਏਦਾਂ ਲੱਗਦਾ ਹੈ ਜਿਵੇਂ ਕਦੀ ਰਾਤ ਹੀ ਨਹੀਂ ਪੈਣੀ ਸਾਰਿਆਂ ਨੂੰ ਜਿਸ ਤਰ੍ਹਾਂ ਇਹ ਮੁਹੱਬਤ ਨਾਲ ਜੁੜਿਆ ਹੈ ਔਰ ਇੱਕ ਬੜੀ ਮਨ ਨੂੰ ਖੁਸ਼ੀ ਹੋ ਰਹੀ ਹੈ ਔਰ ਮੈਂ ਤਾਂ ਇਹ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਹਰਿਆਣਾ ਪੰਜਾਬੀ ਸਿਹਤ ਅਕੈਡਮੀ ਇਹਦੇ ਚ ਕੋਈ ਸ਼ੱਕ ਨਹੀਂ ਕਿ ਕਈ ਲੋਕ ਕਹਿੰਦੇ ਨੇ ਪੰਜਾਬ ਦਾ ਹਰਿਆਣਾ ਛੋਟਾ ਭਰਾ ਹੈ ਪਰ ਕਿਉਂਕਿ ਹਰਿਆਣਾ ਪੰਜਾਬ ਦੇ ਵਿੱਚੋਂ ਨਿਕਲਿਆ ਇਸ ਵਾਸਤੇ ਮੈਂ ਹਰਿਆਣਾ ਨੂੰ ਪੰਜਾਬ ਦਾ ਪੁੱਤਰ ਮੰਨਣਾ ਤੇ ਉਸ ਨਾਤੇ ਪੁੱਤਰ ਦਾ ਖਿਆਲ ਕਰਨਾ ਪੰਜਾਬ ਦਾ ਪਹਿਲਾ ਫਰਜ਼ ਹੈ ਜਿੱਦਾਂ ਕਿ ਪੁੱਤਰ ਵੀ ਫਲੇ ਫੁਲੇ ਔਰ ਅਸੀਂ ਆਪਣੇ ਲੈਵਲ ਤੇ ਜਿੰਨਾ ਕੁਛ ਕਰ ਸਕਦੇ ਹਾਂ ਉਹ ਬਹੁਤ ਕੁਛ ਪ੍ਰਯਾਸ ਕਰ ਰਹੇ ਹਾਂ ਕਿ ਸਾਨੂੰ ਹਰਿਆਣਾ ਪੰਜਾਬੀ ਸਿਹਤ ਅਕੈਡਮੀ ਵਾਸਤੇ ਸਰਕਾਰ ਕੋਲੋਂ ਮੁਆਵਜ਼ਾ ਨਾਲ 1 ਕਰੋੜ ਤੋਂ 3 ਕਰੋੜ ਦਾ ਬਜਟ ਵੀ ਕਰਵਾਇਆ ਇਸ ਸਾਲ ਜਿਹੜੇ ਅਵਾਰਡ 8 ਸਾਲ ਤੋਂ ਰੁਕੇ ਹੋਏ ਸਨ ਉਹ ਵੀ ਇਸ 4 ਸਾਲਾਂ ਦੇ ਅਨਾਊਂਸ ਵੀ ਕਰਵਾਏ ਨੇ ਉਹਨਾਂ ਨੂੰ ਪੇਮੈਂਟਾਂ ਵੀ ਕਰਾਈਆਂ ਨੇ ਅਵਾਰਡ ਮਨੀ ਵੀ ਅਸੀਂ ਜਦੋਂ CM ਸਾਹਿਬ ਨਾਲ ਮੀਟਿੰਗ ਲਈ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਹਰਿਆਣਾ ਜਦੋਂ ਹਰ ਪੱਖੋਂ ਅੱਗੇ ਹੈ ਤੇ ਸਾਡੇ ਅਵਾਰਡ ਕਿਸੇ ਤੋਂ ਘੱਟ ਕੇ ਹੋਣ ਉਹਨਾਂ ਨੇ ਸਾਡੇ ਕੋਲ ਪੂਰੇ ਇੰਡੀਆ ਦੀ ਲਿਸਟ ਮੰਗਾਈ ਹੈ ਕਿ ਪੂਰੇ ਇੰਡੀਆ ਜਿੱਥੇ ਵੀ ਪੰਜਾਬੀ ਅਕੈਡਮੀ ਦੇ ਅਵਾਰਡ ਸਾਡੇ ਨਾਲ ਜ਼ਿਆਦਾ ਹੋਣਗੇ ਅਸੀਂ ਉਦੋਂ 1 ਰੁਪਿਆ ਵਧਾ ਕੇ ਹੀ ਰੱਖਾਂਗੇ ਸਮਝਣਾ ਕਿ ਇਹ ਬਹੁਤ ਵੱਡਾ ਮਾਣ ਹੈ ਪੰਜਾਬੀਅਤ ਨੂੰ ਹੋਰ ਵੀ ਬਹੁਤ ਸਾਰੇ ਕਾਰਜ ਇੱਥੇ ਹੋ ਰਹੇ ਨੇ ਜਿਹਨਾਂ ਚ ਬਈ ਲੋਹਗੜ੍ਹ ਦੀ ਖੋਜ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਚਾਹੇ ਗੁਰੂ ਨਾਨਕ ਸਾਹਿਬ ਦਾ ਵੀ ਹਰਿਆਣਾ ਚ ਪਹਿਲੀ ਵਾਰੀ 550 ਸਾਲਾਂ ਪ੍ਰਕਾਸ਼ ਪੁਰਬ ਸਟੇਟ ਪੱਧਰ ਤੇ ਮਨਾਇਆ ਗਿਆ ਗੁਰੂ ਗੋਬਿੰਦ ਸਿੰਘ ਜੀ ਦਾ ਵੀ 350 ਸਾਲਾਂ ਸਟੇਟ ਪੱਧਰ ਤੇ ਮਨਾਇਆ ਗਿਆ ਹੁਣ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਮਨਾਉਣਾ ਸਟੇਟ ਪੱਧਰ ਤੇ ਜਿਵੇਂ ਭੈਣ ਜੀ ਨੇ ਕਿਹਾ ਵੀ ਕੋਰੋਨਾ ਚੰਦਰੀ ਜਾਨ ਛੱਡੇਗੀ ਤੇ ਅਸੀਂ ਵੱਡੇ ਪੱਧਰ ਤੇ ਉਹ ਵੀ ਮਨਾਵਾਂਗੇ ਸਾਰਿਆਂ ਨੂੰ ਫਿਰ ਵਧਾਈ ਦਿੰਦੇ ਹੋਇਆ ਹਰ ਤਰ੍ਹਾਂ ਦੇ ਸਪੋਰਟ ਦਾ ਸਾਨੂੰ ਤੁਸੀਂ ਜੋ ਜ਼ਿੰਮੇਵਾਰੀ ਲਾਓਗੇ ਕਿਸੇ ਤਰ੍ਹਾਂ ਦੇ ਵੀ ਵੈਬਿਨਾਰ ਦੀ ਹੋਰ ਕਿਸੇ ਪ੍ਰੋਗਰਾਮ ਦੀ ਜੇ ਤੁਸੀਂ ਚੰਡੀਗੜ੍ਹ ਦੇ ਵਿੱਚ ਕੋਈ ਪ੍ਰੋਗਰਾਮ ਕਰਨਾ ਹੋਵੇ ਫਿਊਚਰ ਚ ਹਰ ਤਰ੍ਹਾਂ ਦੀ ਕੋਆਪਰੇਸ਼ਨ ਜੋ ਸਾਡੇ ਪਾਸ ਹੋਏਗੀ ਅਸੀਂ ਜ਼ਰੂਰ ਤੁਹਾਨੂੰ ਦਿਆਂਗੇ ਜ਼ਰੂਰ ਜੀ ਬਹੁਤ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ ਜੀ ਸਾਡਾ
अज का जो समागम है वह समाप्ति वाल है। वर्मा जी ने सब का धन्यवाद किया तो मैं इन शब्दों के नाल इस समागम को समाप्ति करदा। पानी के नैणा विच मोहे दीवे बाल के पलकों के वांगू रखना साडिया यादा संभाल के बहुत बहुत धन्यवाद। बहुत अच्छे चलो साहब बहुत अच्छे बहुत बहुत शुक्रिया जी। शुक्रिया दोस्तों सारे ओके।